वाहेगुरु जी का खालसा वाहेगुरु जी की फतेह। पतत पावन भगत वत्सल कृपा निधान जुगो जुग अटल प्रगट प्रताख गुरा की देह तन तन आद श्री गुरु ग्रंथ साहिब महाराज जी पावन पवित्र हजूरी अंदर नावे पातशाह धर्म रखियक श्री गुरु तेग बहादुर साहब सच्चे पातशाह डुबदे बेड़िया नूं बन्ने लाउण हारे तिन्हां सतगुरां दे पावन पवित्र स्थान गुरद्वारा श्री भोरा साहिब जी विखे ऐतवार दी दिहाड़ी दर्शन दीदारी कर रहे यात्रा करके गुरु स्थानां दी सेवा करके दरबारां च हाजरियां भर के लाह प्राप्त कर रही गुरु प्यारी खालसा साध संगत जी आओ गुरु साहिब जी दी बख्शिश दा सदका चल रहे लड़ीवार गुरु इतिहास दी कथा विचार जो गुरु गोबिंद सिंह महाराज के जीवन की कथा आरंभ हुई है सरवण करने वाले एकाग्रता बख्शीए। कल प्रसंग आप जी ने इतों तिकर सरवण किए हैं भी जदों गुरु तेग बहादुर साहब महाराज दिल्ली दे विच कैद ने साहब चंद गुरसिख नूं पातशाह ने भेजा है गुरता गद्दी दीआं निशानियां दे के आनंदपुर साहिब पंज पैसे दे ललेर लै के सिख आनंदपुर साहिब पहुँच गया। गुरु साहिब कलगीधर ने खलो करके गुरगद्दी का सत्कार किया। पंज पैसे सिख ने गुरां अगे रखे ते ललेर झोली च पवा लिया। महाराज साहब के पुछण तो फिर सारी गल दसी भी किवें काजी मलाने गुरु तेग बहादुर साहब नूं डराउंदे धमकाउंदे लालच दिंदे हन बड़े कष्ट दिते पर सतगुरु साहब नहीं डोले ना ही गुरु तेग बहादुर साहब किसी दुख नूं महसूस करते हैं। सो इस प्रकार दे नाल सारी गल गुरु कलगीधर साहब जी नूं साहिब चंद सिख ने गुरु तेग बहादुर साहब जी दे दिल्ली वाली दसी है कि जिवें महाराज साहब सच्चे पातशाह अड़ोल हो के धर्म दे हित बचन बिलास पातशाह करते हैं फिर जा करके माता गुजरी जी माता नानकी जी ने भी साहब चंद ने सारी वार्ता दसी कि गुरु साहब जी ने गुरगद्दी गुरु गोबिंद सिंह जी ने बख्श दिती है। ये गल सुन के भी माइया वैराग विच आईया थोड़ा वैराग ये किया भी ये तो फिर सीधा निशानी है भी गुरु तेग बहादुर साहब सचखंड नूं जा रहे हैं। माता नानकी जी माता गुजरी जी वैराग करके कहिंदे ने महाराज तुसी समर्थ हो पर फिर भी पता नहीं है भी जिहड़ा ये औरंगजेब है ये कष्ट क्यों सहार रहे हो। जिस दिन गुरु तेग बहादुर साहब महाराज की शहादत हुई मगर सुदी पंचमी 1732 बिक्रमी नूं पलंगे ते बैठे सन गुरु गोबिंद सिंह साहब अचानक ही भुंजे बैठ गए। ये सिख वेख रहे ने खबर महलां विच गई मातावां ने माता नानकी जी ने माता गुजरी जी ने यह अनुमान ला के कि गुरु गोबिंद सिंह जी कोई गल अकारण बिना किसी कारण तो नहीं करते बहुत वैराग दे विच आ गए। सेवक दास दासियां रोन लग पए। गुरु साहब ने सिख भेजे भी जाओ उन्हां नूं कहो गुरु तेग बहादुर साहब का नाम सिमरन करो महाराज साहब जी के प्रति इस तरह रुदन ना करो। गुरां दे कहे फिर हट गए। दो सिख महाराज ने दिल्ली दे राह दे तोर दिते भी गुरसिख आ रहा है दिल्ली वालों भाई जाता जाओ दे को सारी खबर ले आओ भी कदों को पहुँचेगा। घोड़िया दे चढ़ के दो सिख गए राज भाई जाता मिलया पछाण कीती इन्हां भी ये सिख ही है। भाई जाते ने इन्हां दोवां सिखां दी पछाण कीती भी इहदा आनंदपुर साहिब वेखे ने मैं नेड़े होए पुछया कहण लगा किधर जा रहे हो।
ਦੋਵੇਂ ਸਿੱਖਾਂ ਨੂੰ ਭਾਈ ਜਾਤਾ ਜੀ ਨੇ ਕਿਹਾ, ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਭੇਜਿਆ ਸਾਨੂੰ ਦਿੱਲੀ ਜਾਣ ਵਾਸਤੇ। ਤਾਂ ਭਾਈ ਜਾਤਾ ਕਹਿੰਦੇ ਜੋ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਾਉਂਦਾ ਸੀ ਮਹਾਰਾਜ ਨੇ ਉਹ ਭਾਣਾ ਵਰਤਾ ਦਿੱਤਾ ਹੈ, ਸਤਿਗੁਰੂ ਸ਼ਹੀਦ ਹੋ ਗਏ ਨੇ, ਸੀਸ ਗੁਰੂ ਤੇਗ ਬਹਾਦਰ ਸਾਹਿਬ ਦਾ ਮੇਰੇ ਕੋਲ ਹੈ, ਤੁਸੀਂ ਹੁਣ ਅੱਗੇ ਨਾ ਜਾਓ, ਪਿੱਛੇ ਵਾਪਸ ਮੁੜ ਆਓ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਖਬਰ ਦਿਓ ਵੀ ਸਤਿਗੁਰਾਂ ਦਾ ਸੀਸ ਲੈ ਕੇ ਮੈਂ ਕੀਰਤਪੁਰ ਸਾਹਿਬ ਪਹੁੰਚ ਰਿਹਾ ਹਾਂ, ਅੱਗੇ ਜਿਵੇਂ ਸਤਿਗੁਰਾਂ ਦੀ ਮਰਜ਼ੀ ਹੈ ਕੀਰਤਪੁਰ ਸੰਸਕਾਰ ਕਰਨਾ ਹੈ, ਆਨੰਦਪੁਰ ਕਰਨਾ, ਉਹ ਗੁਰੂ ਸਾਹਿਬ ਦਾ ਜਿਵੇਂ ਹੁਕਮ ਹੋਵੇਗਾ। ਇਹ ਸੁਣ ਕੇ ਦੋਵੇਂ ਸਿੱਖ ਵਾਪਸ ਆਏ, ਆਨੰਦਪੁਰ ਗੱਲ ਦੱਸੀ ਸਾਰੀ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਰੀ ਗੱਲ ਪਰਿਵਾਰ ਤਾਈਂ ਪਹੁੰਚਾਈ, ਭਾਵੇਂ ਪਹਿਲਾਂ ਅਨੁਮਾਨ ਹੀ ਲਾਇਆ ਸੀ ਅਤੇ ਵਿਰਾਗ ਵਿੱਚ ਆਏ ਸਨ, ਜਦੋਂ ਪੱਕਾ ਖਬਰ ਆ ਗਈ ਵੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਗਏ ਨੇ, ਫਿਰ ਤਾਂ ਸਾਰਿਆਂ ਵਿੱਚ ਵਿਰਾਗ ਦੀ ਲਹਿਰ ਫੈਲ ਗਈ। ਮਸੰਦਾ ਨੂੰ ਕਹਿ ਕੇ ਗੁਰੂ ਸਾਹਿਬ ਨੇ ਸੋਹਣਾ ਬਵਾਨ ਤਿਆਰ ਕਰਵਾਇਆ ਵੀ ਸੋਨੇ ਦੇ ਫੁੱਲ ਅਤੇ ਚੰਦਨ ਦੀ ਚਿਖਾ, ਹੋਰ ਸੁਗੰਧੀਆਂ ਫੁੱਲਾਂ ਦੀਆਂ ਮਾਲਾ, ਮਹਾਰਾਜ ਜੀ ਦਾ ਸੀਸ ਜਿਹੜਾ ਹੈ ਉਹ ਬਵਾਨ ਦੇ ਵਿੱਚ ਟਿਕਾ ਕੇ ਫਿਰ ਸੰਸਕਾਰ ਕਰਾਂਗੇ, ਤੁਸੀਂ ਤਿਆਰ ਕਰੋ। ਉੱਧਰੋਂ ਭਾਈ ਜੈਤਾ ਜੀ ਚੱਲਦਿਆਂ ਹੋਇਆਂ ਜਿੱਥੇ ਬਵਾਨਗੜ੍ਹ ਗੁਰਦੁਆਰਾ ਹੈ, ਪਹਿਲਾਂ ਤਾਂ ਕੀਰਤਪੁਰ ਸਾਹਿਬ ਤੋਂ ਬਾਹਰ ਬਾਹਰ ਦੇ ਹੀ ਹੁੰਦਾ ਸੀ ਇਹ ਅਸਥਾਨ, ਹੁਣ ਇਹ ਕੀਰਤਪੁਰ ਸਾਹਿਬ ਦੇ ਵਿੱਚ ਹੀ ਆ ਗਿਆ ਤਕਰੀਬਨ। ਇੱਥੋਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚ ਕਰਕੇ ਜਿਸ ਪ੍ਰਕਾਰ ਦੇ ਨਾਲ ਅਗਲੀ ਸੰਸਕਾਰ ਦੀ ਮਰਿਆਦਾ ਕਰਦੇ ਨੇ, ਜਿਵੇਂ ਮਾਤਾ ਗੁਜਰੀ ਮਾਤਾ ਨਾਨਕੀ ਜੀ ਦੀ ਸਹਿਮਤੀ ਹੁੰਦੀ ਹੈ ਵੀ ਸੰਸਕਾਰ ਕਿੱਥੇ ਕਰਨਾ ਹੈ, ਭਾਈ ਜਾਤੇ ਦੇ ਕੋਲੋਂ ਮਹਾਰਾਜ ਪੁੱਛਦੇ ਨੇ ਵੀ ਕਿਵੇਂ ਤੂੰ ਸੀਸ ਲੈ ਕੇ ਆਇਆ, ਅਤੇ ਜਿਸ ਪ੍ਰਕਾਰ ਦੇ ਨਾਲ ਮਹਾਰਾਜ ਜੀ ਭਾਈ ਜਾਤੇ ਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਵਰ ਦਿੰਦੇ ਹਨ, ਇਹ ਪਾਵਨ ਪ੍ਰਸੰਗ ਇਤਿਹਾਸ ਆਪਾਂ ਅੱਜ ਸਰਵਣ ਕਰਾਂਗੇ। ਆਓ ਗੁਰੂ ਗਰੀਬ ਨਿਵਾਜ ਨਾਵੇਂ ਪਾਤਸ਼ਾਹ ਦੇ ਚਰਨ ਕਮਲਾਂ ਦਾ ਧਰੋ ਧਿਆਨ, ਸੁਰਤੀਆਂ ਬਿਰਤੀਆਂ ਕਰੋ, ਇਕਾਗਰ ਸਾਵਧਾਨ ਹੋਵੋ, ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਗੁਜਰੀ ਜੁੱਤ ਸ੍ਰੀ ਨਾਨਕੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਸੱਚੇ ਪਾਤਸ਼ਾਹ। ਜਦੋਂ ਖਬਰ ਆਈ ਹੈ ਵੀ ਭਾਈ ਜੈਤਾ ਜੀ ਪਹੁੰਚ ਰਹੇ ਨੇ ਸੀਸ ਲੈ ਕੇ ਕੀਰਤਪੁਰ ਸਾਹਿਬ, ਆਪਣੀ ਮਾਤਾ ਸ੍ਰੀ ਗੁਜਰੀ ਜੀ ਦੇ ਸਮੇਤ ਜਿੱਥੇ ਦਾਦੀ ਮਾਂ ਸ੍ਰੀ ਨਾਨਕੀ ਜੀ ਬੈਠੇ ਹਨ, ਤਿੰਨ ਟਿਕ ਸਤਿਗੁਰ ਜਾਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਵਾਨ ਵਿੱਚੋਂ ਉੱਠ ਕੇ ਆਪਣੇ ਮਹਿਲਾਂ ਦੇ ਵਿੱਚ ਆਪਣੀ ਦਾਦੀ ਮਾਂ ਆਪਣੀ ਮਾਤਾ ਦੇ ਕੋਲ ਪਹੁੰਚੇ। ਸਸਕਾਰ ਹੈ ਗੁਰੂ ਸਿਰ, ਮਹਾਰਾਜ ਸਾਹਿਬ ਨੇ ਪੁੱਛਿਆ ਹੈ, ਹੇ ਦਾਦੀ ਮਾਤਾ, ਹੇ ਮਾਂ ਗੁਜਰੀ ਜੀ, ਆਪ ਜੀ ਦੱਸੋ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਸਿੱਖ ਕੀਰਤਪੁਰ ਸਾਹਿਬ ਪਹੁੰਚ ਰਿਹਾ ਹੈ, ਆਪਾਂ ਸਸਕਾਰ ਮਹਾਰਾਜ ਦੇ ਸੀਸ ਦਾ ਕਿੱਥੇ ਕਰਨਾ ਏ। ਸਾਰੀ ਗੱਲ ਗੁਰੂ ਕਲਗੀਧਰ ਸਾਹਿਬ ਜੀ ਨੇ ਆਪਣੀ ਦਾਦੀ ਮਾਂ ਆਪਣੀ ਮਾਤਾ ਕੋਲੋਂ ਪੁੱਛੀ ਹੈ ਵੀ ਜਿਵੇਂ ਵੀ ਗੱਲ ਠੀਕ ਬਣ ਆਉਂਦੀ, ਜਿਵੇਂ ਰਹਿ ਰਲ ਜਾਂਦੀ ਆ, ਜਿੱਥੇ ਮਹਾਰਾਜ ਦਾ ਸਸਕਾਰ ਕਰਨ ਦੇ ਵਾਸਤੇ ਸਹਿਮਤੀ ਬਣਦੀ, ਆਪ ਦੱਸੋ। ਸਵਈਆ ਬ੍ਰਿੰਦ ਮਸੰਦ ਕਹਿਓ ਘਰ ਬੰਦ, ਉਸ ਵੇਲੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਤਾਵਾਂ ਨੂੰ ਪੁੱਛਿਆ ਤਾਂ ਮਾਤਾਵਾਂ ਤਾਂ ਹਾਲਾਂ ਨਹੀਂ ਬੋਲੀਆਂ, ਉੱਥੇ ਜਿੰਨੇ ਵੀ ਮਸੰਦ ਸਨ ਗੁਰੂ ਘਰ ਦੇ ਉਹ ਸੁਣ ਕੇ ਕਹਿਣ ਲੱਗੇ ਹੱਥ ਜੋੜ ਕੇ, ਗੁਰੂ ਹਰਗੋਬਿੰਦ ਜੀ ਸਸਕਾਰੇ, ਕਹਿਣ ਲੱਗੇ ਹੇ ਸੱਚੇ ਪਾਤਸ਼ਾਹ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਸਕਾਰ ਕੀਤਾ ਛੇਵੇਂ ਪਾਤਸ਼ਾਹ ਦਾ, ਨਾ ਦਿਨ ਤੇਗਨ ਸੋ ਦਿਨ ਬੰਸ, ਕੀਰਤਪੁਰ ਸਾਹਿਬ ਜਿੱਥੇ ਪਤਾਲਪੁਰੀ ਹੈ ਉੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਸਸਕਾਰ ਹੋਇਆ ਹੈ, ਅਤੇ ਜਿੱਦਣ ਗੁਰੂ ਹਰਗੋਬਿੰਦ ਸਾਹਿਬ ਦਾ ਸੰਸਕਾਰ ਪਤਾਲਪੁਰੀ ਹੋਇਆ
महाराज उस दिन तो बाद जिन्ने भी सोडी अकालपुरी चलाना करते रहे सबे पुर कीरत केर मजारे उन्हां सारिआं दा संस्कार कीरतपुर साहिब दे विच ही कीता जांदा रहा है ज्यों मर्जी अबरावर की बाकी अगे हुण जिवें तुहाडी मर्जी है मसन कहिंदे वी असीं तां बस इही तुहानूं बेनती करदे हां ਵੀ ਸਸਕਾਰ ਜਿਹੜਾ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਦੋਂ ਦਾ ਪਤਾਲਪੁਰੀ ਕੀਰਤਪੁਰ ਸਾਹਿਬ ਹੋਇਆ ਹੈ ਉਸ ਦਿਨ ਤੋਂ ਤਾਂ ਜਿੰਨੇ ਵੀ ਸੋਢੀ ਕੋਈ ਚੜ੍ਹਾਈ ਕਰਦੇ ਨੇ ਉਹਨਾਂ ਦਾ ਸਸਕਾਰ ਪਤਾਲਪੁਰੀ ਕੀਰਤਪੁਰੀ ਹੁੰਦਾ ਰਿਹਾ ਹੈ ਇਹ ਸਾਡੀ ਵੀ ਰਾਇ ਤਾਂ ਇਹੀ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸਸਕਾਰ ਇਹ ਵੀ ਕੀਰਤਪੁਰ ਕੀਤਾ ਜਾਵੇ ਪਰ ਇਸ ਤੋਂ ਅੱਗੇ ਮਹਾਰਾਜ ਜਿਵੇਂ ਤੁਹਾਡੀ ਰਜਾ ਜਿਵੇਂ ਤੁਹਾਡੀ ਮਰਜ਼ੀ ਉਸ ਤਰ੍ਹਾਂ ਹੀ ਕਰੋ ਕਰੀਏ ਤਿਮ ਆਸ ਬੁੱਧ ਵਿਚਾਰੇ ਮਹਾਰਾਜ ਜਿਵੇਂ ਤੁਹਾਨੂੰ ਬੁੱਧ ਦੇ ਵਿੱਚ ਚੰਗਾ ਲੱਗੇ ਜਿਵੇਂ ਆਪ ਜੀ ਨੂੰ ਮਹਾਰਾਜ ਭਾਵੇ ਉਸੇ ਤਰ੍ਹਾਂ ਹੀ ਕਰੋ ਹੁਣ ਸ੍ਰੀ ਗੁਜਰੀ ਸੁਣ ਕੇ ਤਿੰਨ ਤੇ ਮਾਤਾ ਗੁਜਰੀ ਜੀ ਬੋਲੇ ਜਦੋਂ ਮਸੰਦਾ ਨੇ ਕਿਹਾ ਨਾ ਵੀ ਕੀਰਤਪੁਰ ਸਾਹਿਬ ਹੀ ਸਸਕਾਰ ਕਰਦੇ ਰਹੇ ਨੇ ਸਾਰੇ ਸੋਢੀਆਂ ਦਾ ਆਵਾਜ਼ ਘੱਟ ਕਰੋ ਥੋੜ੍ਹੀ ਹਾਂ ਪੜ੍ਹੋ ਸ੍ਰੀ ਗੁਜਰੀ ਸੁਣ ਕੇ ਤਿੰਨ ਤੇ ਮਾਤਾ ਗੁਜਰੀ ਜੀ ਨੇ ਜਦੋਂ ਸੁਣਿਆ ਵੀ ਸੋਢੀਆਂ ਨੇ ਕਿਹਾ ਹੈ ਵੀ ਮਸੰਦਾ ਨੇ ਕਿਹਾ ਹੈ ਵੀ ਕੀਰਤਪੁਰ ਸਾਹਿਬ ਸਸਕਾਰ ਕਰਨਾ ਚਾਹੀਦਾ ਤਾਂ ਮਾਤਾ ਗੁਜਰੀ ਜੀ ਸੁਣ ਕਰਕੇ ਉਸ ਵੇਲੇ ਮਹਿਮਾਨਤ ਪੀ ਮੁਖ ਬਾਕ ਉਚਾਰੇ ਮਾਤਾ ਜੀ ਨਹੀਂ ਮੰਨੇ ਤੇ ਆਪਣੇ ਮੁਖੋਂ ਇਸ ਤਰ੍ਹਾਂ ਕਹਿਣ ਲੱਗੇ ਵੀ ਹੁਣ ਕੀਰਤਪੁਰ ਸਸਕਾਰ ਨਹੀਂ ਕਰਾਂਗੇ ਔਰ ਨ ਕੋ ਨਾ ਰੁਚਿਓ ਪੁਰ ਕੋ ਕਿਉਂਕਿ ਹੋਰ ਜਿਹੜੇ ਸੋਢੀ ਸਨ ਉਹਨਾਂ ਤਾਂ ਆਪਣਾ ਕੋਈ ਨਗਰ ਕੋਈ ਆਪਣਾ ਸ਼ਹਿਰ ਵੱਖਰਾ ਵਸਾਇਆ ਨਹੀਂ ਸੀ ਕੀਰਤਪੁਰ ਹੀ ਰਹਿੰਦੇ ਸਨ ਇਸ ਕਾਰਨ ਤਹਿਲੇ ਸਸਕਾਰੇ ਇਸੇ ਕਰਕੇ ਉਹ ਜਦੋਂ ਵੀ ਕੋਈ ਸੋਢੀ ਚੜ੍ਹਾਈ ਕਰਦਾ ਉਹ ਕੀਰਤਪੁਰ ਸਸਕਾਰ ਕਰ ਦਿੰਦੇ ਰਹੇ ਇਹ ਜਿਸ ਕਾਲ ਲਈ ਗੁਰ ਦਾਤਾ ਜ ਪਰ ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਬਾਬੇ ਬਕਾਲੇ ਸਾਹਿਬ ਵਿੱਚ ਸਨ ਜਦੋਂ ਇਹਨਾਂ ਨੂੰ ਗੁਰਤਾ ਗੱਦੀ ਨੌਵੇਂ ਥਾਂ ਤੇ ਪ੍ਰਾਪਤ ਹੋਈ ਪੁਰਬ ਬਾਸ ਉੱਠੇ ਉਰ ਧਾਰੇ ਉਸ ਵੇਲੇ ਵੀ ਬਹੁਤ ਸੋਢੀਆਂ ਨੇ ਪਖੰਡੀ ਬਣ ਬਣ ਕੇ ਗੁਰੂ ਬਣ ਬਣ ਕੇ ਧੀਰ ਮੱਲ ਰਾਮ ਰਾਈਏ ਹੋਰ ਤੇ ਮੀਣੇ ਆਦਿ ਕਾ ਕੇ ਬੜਾ ਉਹਨਾਂ ਨੇ ਬਖਾਦ ਬੜਾ ਉੱਥੇ ਰੌਲਾ ਰੱਪਾ ਬਾਬੇ ਬਕਾਲੇ ਸਾਹਿਬ ਪਹਿਲਾਂ ਵੀ ਪਾਇਆ ਸੀ ਈਰਖਾ ਧਾਰ ਸਰੀ ਕਰ ਰਹੇ ਇਹ ਜਿਸ ਕਰਕੇ ਮਹਾਰਾਜ ਸਾਹਿਬ ਦਾ ਜਿੱਥੇ ਪਹਿਲਾਂ ਨਿਵਾਸ ਸੀ ਨਾ ਬਾਬੇ ਬਕਾਲੇ ਮਾਤਾ ਗੁਜਰੀ ਜੀ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਸੋਢੀਆਂ ਦੀ ਈਰਖਾ ਜੀ ਵੇਖ ਕੇ ਉੱਥੋਂ ਉੱਠ ਕੇ ਹੀ ਆ ਗਏ ਸੀ ਵੀ ਅਸੀਂ ਇੱਥੇ ਰਹਿਣਾ ਹੀ ਨਹੀਂ ਹੈ ਅਤੇ ਫਿਰ ਉੱਥੋਂ ਆ ਕਰਕੇ ਨੀਕ ਨਹੀਂ ਪਰ ਹੈ ਵਿਚਰਾਰੇ ਈਰਖਾ ਧਾਰ ਸਰੀਕ ਰਹੇ ਵੀ ਈਰਖਾ ਕਰ ਰਹੇ ਨੇ ਸੋਢੀ ਜਿੰਨੇ ਵੀ ਸਾਡੇ ਨਾਲ ਇਹ ਜਿੰਨੇ ਵੀ ਸਰੀਕ ਸਰੀਕਾ ਭਾਈਚਾਰਾ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਹਿਸਾਬ ਨਾਲ ਸਤਿਕਾਰ ਨਹੀਂ ਕਰ ਰਹੇ ਦਵੈਸ਼ ਰਚਦੇ ਹਨ ਧੀਰ ਮੱਲ ਨੇ ਤਾਂ ਇੱਥੇ ਮਹਾਰਾਜ 'ਤੇ ਗੋਲੀ ਤਿੱਕਰ ਚਲਾ ਦਿੱਤੀ ਸੀ ਤੇ ਮਾਤਾ ਗੁਜਰੀ ਜੀ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਜਾਣ ਕੇ ਵੀ ਸੋਢੀ ਸਾਡੇ ਨਾਲ ਸਰੀਕਾ ਕਰ ਰਹੇ ਆ ਇਹ ਨੀਕ ਨਹੀਂ ਪਰ ਹੈ ਵਿਚਰਾਰੇ ਵੀ ਇਹ ਚੰਗੀ ਗੱਲ ਨਹੀਂ ਆ ਵੀ ਅਸੀਂ ਇੱਥੇ ਨਹੀਂ ਰਹਿਣਾ ਕਿਉਂਕਿ ਰੌਲਾ ਰੱਪਾ ਪਿਆ ਹੀ ਰਿਹਾ ਕਰੂਗਾ ਬਾਬੇ ਬਕਾਲੇ ਚ ਰੋਜ਼ ਸ਼ਾਂਤ ਸਰੂਪ ਅਨੂਪ ਸਦਾ ਇਤ ਫਿਰ ਸ਼ਾਂਤ ਸਰੂਪ ਅਨੂਪ ਸਦਾ ਜਿਹੜੇ ਸਦਾ ਹੀ ਗੁਰੂ ਤੇਗ ਬਹਾਦਰ ਸਾਹਿਬ ਸ਼ਾਂਤ ਸਰੂਪ ਨੇ ਸ਼ਾਂਤੀ ਚ ਰਹਿਣ ਵਾਲੇ ਉਪਮਾ ਤੋਂ ਰਹਿਤ ਮਹਿਮਾ ਹੈ ਜਿਨ੍ਹਾਂ ਦੀ ਇਤਿ ਆਵਤ ਪੈ ਸੁਭ ਥਾਨ ਨਿਹਾਰੇ ਉਹ ਫਿਰ ਮਹਾਰਾਜ ਸਾਹਿਬ ਜੀ ਗੁਰੂ ਤੇਗ ਬਹਾਦਰ ਬਾਬੇ ਬਕਾਲੇ ਦੀ ਧਰਤੀ ਛੱਡ ਕੇ ਤੇ ਇੱਥੇ ਸੋਹਣੀ ਥਾਂ ਵੇਖ ਕੇ ਅਨੰਦਪੁਰ ਸਾਹਿਬ ਵਿੱਚ ਆ ਗਏ ਬ੍ਰਿੰਦ ਦਇਓ ਤਨ ਮੋਲ ਲਹੇ ਧਰ ਤੇ ਬਹੁਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਕੋਲੋਂ ਦੇ ਕਰਕੇ ਇਹ ਅਨੰਦਪੁਰ ਸਾਹਿਬ ਦੀ ਧਰਤੀ ਮੁੱਲ ਖਰੀਦੀ ਆ ਸਤਿਗੁਰਾਂ ਉਪਾਏ ਕਰੇ ਸਭ ਭਾਂਤੀ ਨਗਰ ਨੂੰ ਵਸਾਉਣ ਵਾਸਤੇ ਹੋਰ ਵੀ ਬੜੇ ਹੀਲੇ ਵਸੀਲੇ ਕੀਤੇ ਆਪ ਧਰਤੀ ਖਰੀਦੀ ਆਪ ਹੀ ਘਰ ਬਣਾਏ
ਦੂਜੇ ਨਗਰਾਂ ਸ਼ਹਿਰਾਂ ਤੋਂ ਲੋਕਾਂ ਨੂੰ ਵਪਾਰੀਆਂ ਨੂੰ ਲਿਆ ਲਿਆ ਕੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਵਸਾਇਆ ਹੈ। ਆਨੰਦ ਦਾ ਪਿਖ ਥਾਨ ਮਹਾਨ ਧਰਿਓ, ਆਨੰਦ ਦਾ ਪਿਖ ਥਾਨ ਮਹਾਨ ਧਰਿਓ, ਆਨੰਦਦਾਇਕ ਰਮਣੀਕ ਜਗ੍ਹਾ ਵੇਖ ਕਰਕੇ ਮਹਾਰਾਜ ਨੇ ਆਨੰਦਪੁਰ ਸਾਹਿਬ ਨਾਮ ਆਪ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਇਹਦਾ ਰੱਖ ਦਿੱਤਾ। ਤਬ ਨਾਮ ਪਇਓ ਬਖਿਆਤੀ, ਤੇ ਉਦੋਂ ਦਾ ਹੀ ਵੇਖੋ ਵੀ ਇਸ ਨਗਰੀ ਦਾ ਨਾਮ ਹੀ ਆਨੰਦਾਂ ਦੀ ਪੂਰੀ ਪ੍ਰਗਟ ਹੋ ਗਿਆ ਸਭ ਥਾਵਾਂ ਤੇ। ਆਨ ਕਰੋ ਸਸਕਾਰ ਇਹਾ, ਇਸ ਕਰਕੇ ਮਾਤਾ ਗੁਜਰੀ ਜੀ ਕਹਿੰਦੇ ਸਾਡੀ ਦੀ ਚਾਹਨਾ ਇਹੀ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਇੱਥੇ ਆਨੰਦਪੁਰ ਲੈ ਕੇ ਆਓ, ਕਿਉਂਕਿ ਇਹ ਨਗਰ ਉਹਨਾਂ ਨੇ ਆਪ ਵਸਾਇਆ ਹੈ ਅਤੇ ਇੱਥੇ ਹੀ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਮਿਰਦਾ ਤਿੰਨ ਮਾਤ ਬੜੀ ਬਿਲਲਾਤੀ, ਬਾਕੀ ਵੇਖੋ ਉਹਨਾਂ ਦੀ ਮਾਤਾ ਨਾਨਕੀ ਜੀ ਬਿਰਧ ਹਨ, ਸਰੀਰ ਕਰਕੇ ਬੜਾ ਹੀ ਬਿਰਲਾਪ ਕਰਦੇ, ਬਹੁਤ ਰੋਂਦੇ ਹਨ। ਸੁੰਦਰ ਸ੍ਰੀ ਮੁਖ ਕੋ ਦਰਸੇ, ਹਰ ਵੇਲੇ ਚਾਹੁੰਦੀ ਹੈ ਵੀ ਸੁੰਦਰ ਸ੍ਰੀ ਮੁਖ ਕੋ ਦਰਸੈ, ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪੁੱਤਰ ਦਾ ਮਾਂ ਨਾਨਕੀ ਚਾਹੁੰਦੀ ਹੈ ਵੀ ਸੋਹਣੇ ਮੁਖਾਰ ਬਿੰਦੇ ਮੈਂ ਦਰਸ਼ਨ ਕਰਾਂ। ਸਭ ਤੇ ਸੁਭ ਜਾਨੋ ਹੈ ਇਹ ਬਾਤੀ, ਤੇ ਮਾਤਾ ਗੁਜਰੀ ਜੀ ਕਹਿੰਦੇ ਇਸ ਕਰਕੇ ਸਭ ਨਾਲੋਂ ਚੰਗੀ ਗੱਲ ਇਹੀ ਹੈ ਵੀ ਉਹਨਾਂ ਦੀ ਨਗਰੀ ਆਨੰਦਪੁਰ ਵਿੱਚ ਹੀ ਸੀਸ ਦਾ ਸੰਸਕਾਰ ਕੀਤਾ ਜਾਵੇ। ਜੋ ਭਨਤੇ ਪਰ ਕੱਠ ਗਇਓ, ਇਦਾਂ ਨਾਲੇ ਮਾਤਾ ਗੁਜਰੀ ਜੀ ਕਹਿ ਰਹੇ ਨੇ ਵੀ ਕੀਰਤਪੁਰ ਨਾ ਸੰਸਕਾਰੋ ਮਹਾਰਾਜ ਨੂੰ, ਆਨੰਦਪੁਰ ਲੈ ਕੇ ਆਓ। ਤਾਂ ਇਹ ਵਚਨ ਕਰਦਿਆਂ ਕਰਦਿਆਂ ਮਾਂ ਗੁਜਰੀ ਦਾ ਕੰਠ ਭਰ ਆਇਆ, ਗਲਾ ਰੁਕ ਗਿਆ। ਬੜ ਪ੍ਰੇਮ ਤੇ ਬਾਕ ਕਹਿਓ ਨਾ ਜਾਈ, ਬਹੁਤਾ ਵੈਰਾਗ ਤੇ ਪ੍ਰੇਮ ਅੰਦਰ ਪੈਦਾ ਹੋਇਆ ਵੀ ਬੋਲਣਾ ਤਾਂ ਚਾਹੁੰਦੇ ਨੇ ਮਾਤਾ ਗੁਜਰੀ ਜੀ, ਪਰ ਕੁਝ ਬੋਲਿਆ ਨਾ ਗਿਆ। ਮਾਤ ਕੀ ਬਾਤ ਸੁਣੀ ਗੁਰਪੂਰਨ, ਪੂਰਨ ਗੁਰੂ ਕਲਗੀਧਰ ਸਾਹਿਬ ਨੇ ਜਦੋਂ ਆਪਣੀ ਮਾਤਾ ਗੁਜਰੀ ਜੀ ਦਾ ਵਚਨ ਏਦਾਂ ਸੁਣਿਆ ਵੀ ਆਨੰਦਪੁਰ ਹੀ ਸੰਸਕਾਰ ਕਰੀਏ। ਜਾਨਕ ਅਨੇਕ ਭਲੇ ਮਨ ਭਾਈ, ਮਹਾਰਾਜ ਸਾਹਿਬ ਨੇ ਵੀ ਜਾਣਿਆ ਵੀ ਬਿਲਕੁਲ ਜੋ ਮਾਤਾ ਜੀ ਕਹਿੰਦੇ ਆ ਉਹ ਚੰਗੀ, ਗੁਰੂ ਗੋਬਿੰਦ ਸਿੰਘ ਨੂੰ ਵੀ ਗੱਲ ਲੱਗ ਆਈ। ਇੱਥੇ ਹੋਰ ਖੋਲ੍ਹ ਕੇ ਵਚਨ ਏਦਾਂ ਵੀ ਆਉਂਦਾ ਵੀ ਤਿਆਰੀ ਕੀਰਤਪੁਰ ਸੰਸਕਾਰ ਕਰਨ ਦੀ ਹੋ ਚੁੱਕੀ ਸੀ ਤੇ ਮਾਤਾ ਨਾਨਕੀ ਜੀ ਕਹਿਣ ਲੱਗੇ ਵੀ ਪੁੱਤਰ ਜੀ ਹੁਣ ਮੈਂ ਬਿਰਧ ਹਾਂ ਤੇ ਮੇਰੀ ਇੱਛਾ ਹੈ ਵੀ ਜਿੰਨੇ ਕੁ ਦਿਨ ਹੈਗੇ ਆ ਮੈਂ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਦੇ ਦੇਹਰੇ ਦੇ ਦਰਸ਼ਨ ਹੀ ਕਰ ਲਿਆ ਕਰਾਂਗੀ ਜਿੱਥੇ ਉਹਨਾਂ ਦਾ ਸੰਸਕਾਰ ਕਰੋਗੇ, ਤੇ ਮੈਂ ਮਾਈ ਬਿਰਧ ਹੋ ਗਈ ਹਾਂ, ਕੀਰਤਪੁਰ ਚੱਲ ਕੇ ਮੈਂ ਰੋਜ਼ ਜਾ ਨਹੀਂ ਸਕਦੀ, ਜੇ ਕੀਰਤਪੁਰ ਸੰਸਕਾਰ ਕਰਨਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਤਾਂ ਫਿਰ ਉਸ ਤੋਂ ਬਾਅਦ ਮੈਂ ਵੀ ਆਨੰਦਪੁਰ ਨਹੀਂ ਰਹਾਂਗੀ, ਮੇਰਾ ਵੀ ਉੱਥੇ ਲਾਗੇ ਹੀ ਟਿਕਾਣਾ ਬਣਾ ਦਿਉ ਜਿਹੜਾ ਨਿੱਤ ਉੱਠ ਕੇ ਮੈਂ ਆਪਣੇ ਪੁੱਤਰ ਦੇ ਦਰਸ਼ਨ ਤਾਂ ਕਰ ਲਿਆ ਕਰਾਂਗੀ। ਅਤੇ ਇਸ ਤਰ੍ਹਾਂ ਦੇ ਜਦੋਂ ਬਚਨ ਮਾਤਾ ਜੀ ਨੇ ਕਹੇ, ਮਾਤਾ ਗੁਜਰੀ ਜੀ ਨੇ ਸਲਾਹ ਦਿੱਤੀ, ਫਿਰ ਇਹ ਗੁਰਮਤਾ ਕੀਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਆਨੰਦਪੁਰ ਸਾਹਿਬ ਹੀ ਕੀਤਾ ਜਾਵੇਗਾ, ਕਿਉਂਕਿ ਮਾਂ ਨਾਨਕੀ ਕਹਿੰਦੀ ਵੀ ਮੈਂ ਰੋਜ਼ ਜਾ ਕੇ ਦਰਸ਼ਨ ਤਾਂ ਕਰਾਇਆ ਕਰਾਂਗੀ, ਆਪਣੇ ਪੁੱਤਰ ਨਾਲ ਕੋਈ ਬਾਤਾਂ ਤਾਂ ਪਾ ਲਿਆ ਕਰਾਂਗੀ। ਇਹ ਬਿਰਧ ਅਵਸਥਾ ਦੇ ਵਿੱਚ ਹੁਣ ਮਾਂ ਆਪਣੇ ਪੁੱਤਰ ਦੀਆਂ ਯਾਦਾਂ ਦੇ ਸਹਾਰੇ ਹੀ ਸਮਾਂ ਕੱਢੇਗੀ ਨਾ। ਇਹ ਸਾਰੀਆਂ ਗੱਲਾਂ ਵਿਚਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਠੀਕ ਲੱਗਾ ਅਤੇ ਇਹ ਗੁਰਮਤਾ ਹੋ ਗਿਆ, ਪਕਿਆਈ ਕਰ ਲਈ ਵੀ ਆਨੰਦਪੁਰ ਸਾਹਿਬ ਹੀ ਸੰਸਕਾਰ ਹੋਵੇਗਾ। ਤਿਆਰ ਪਏ ਹਿੱਤ ਲਿਆਵਨ ਕੇ ਪੁਰ, ਉਸੇ ਵੇਲੇ ਆਨੰਦਪੁਰ ਸਾਹਿਬ ਸੀਸ ਲਿਆਉਣ ਦੇ ਲਈ ਤਿਆਰੀ ਕੀਤੀ ਹੈ। ਦੋਨੋਂ ਮਾਤਾ ਵਾਸ ਟਿਕਾਈ, ਜਦੋਂ ਮਹਾਰਾਜ ਤੁਰੇ ਨੇ ਕੁਝ ਮੁਖੀ ਸਿੱਖ ਮਸੰਦ ਨਾਲ ਲਏ ਤੇ ਦੋਵਾਂ ਮਾਤਾਵਾਂ ਨੂੰ, ਮਾਤਾ ਨਾਨਕੀ ਮਾਤਾ ਗੁਜਰੀ ਜੀ ਨੂੰ ਘਰ ਵਿੱਚ ਹੀ ਟਿਕਾ ਕੇ ਗਏ ਵੀ ਤੁਸੀਂ ਇੱਥੇ ਹੀ ਰਹੋ, ਅਸੀਂ ਸਤਿਗੁਰਾਂ ਦਾ ਸੀਸ ਸਤਿਕਾਰ ਦੇ ਸਹਿਤ ਲੈ ਕੇ ਆਉਂਦੇ ਹਾਂ। ਹੋਰ ਸਮਾਜ ਵਿਸਾਲ ਲਿਓ ਸੰਗ, ਹੋਰ ਵੀ ਜੋ ਬਹੁਤ ਸਾਜੋ ਸਮਾਨ ਆਪਣੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲੈ ਲਿਆ, ਸੀਸ ਉਠਾਏ ਚਲੇ ਸਮਦਾਈ, ਜਿਹੜੇ ਸੇਵਕ ਨਾਲ ਨੇ ਉਹਨਾਂ ਨੇ ਆਪਣੇ ਸਿਰ ਦੇ ਉੱਤੇ ਚੁੱਕ ਲਿਆ, ਜਿਵੇਂ ਫੁੱਲਾਂ ਦੀਆਂ ਮਾਲਾ ਦੀ ਪੰਡ, ਹੋਰ ਸੁਗੰਧੀਆਂ ਆਦਿਕ ਇਹ ਸਾਰੀਆਂ ਵਸਤੂਆਂ ਆਪਣੇ ਸੀਸ ਤੇ ਉਠਾ ਕੇ ਸਿੱਖ ਚੱਲ ਪਏ ਕੀਰਤਪੁਰ ਵੱਲ ਨੂੰ। ਉਂਝ ਲੱਗਿਓ ਤਨ ਚਾਰ ਬਿਮਾਨ, ਅਤੇ ਜਿਸ ਬਿਮਾਨ ਨੂੰ ਬਹੁਤ ਸੋਹਣਾ ਧਨ ਲਾ ਕੇ ਪੁੰਜ ਲੱਗੇ ਉਹ ਤਨ, ਜਿੱਥੇ ਬੜੇ ਪੈਸੇ ਲੱਗੇ ਨੇ
ਬੜਾ ਸੋਹਣਾ ਜੋ ਵਿਮਾਨ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਟਿਕਾਉਣ ਵਾਸਤੇ ਤਿਆਰ ਕੀਤਾ ਹੈ। ਉਠਾਏ ਕਰਿਓ ਸਭ ਤੇ ਅਗਵਾਈ। ਚਾਰ ਸਿੱਖਾਂ ਨੇ ਆਪਣੇ ਮੋਢਿਆਂ ਤੇ ਵਿਮਾਨ ਚੁੱਕ ਲਿਆ ਤੇ ਉਹ ਸਭ ਤੋਂ ਅੱਗੇ ਅੱਗੇ ਕੀਰਤਪੁਰ ਸਾਹਿਬ ਵੱਲ ਨੂੰ ਚੱਲ ਪਏ। ਬ੍ਰਿੰਦ ਮਸੰਦ ਮਿਲੇ ਸਿੱਖ ਸੇਵਕ। ਮਹਾਰਾਜ ਦੇ ਨਾਲ ਬਹੁਤ ਹੀ ਮਸੰਦ ਦੇ ਸਿੱਖ ਸੇਵਕ ਵੀ ਇਕੱਠੇ ਹੋ ਕੇ ਨਗਰ ਕੀਰਤਨ ਦੇ ਰੂਪ ਵਿੱਚ ਹੀ ਚੱਲ ਪਏ ਹਨ। ਸ੍ਰੀ ਗੁਰ ਸੰਗ ਭਲੇ ਪਿਸਵਾਈ। ਅੱਗੇ ਅੱਗੇ ਸਿੱਖ ਭਗਵਾਨ ਲੈ ਕੇ ਜਾ ਰਹੇ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬੜੇ ਭਲੇ ਤਰੀਕੇ ਨਾਲ ਸੋਹਣੇ ਲੱਗ ਰਹੇ ਪਿੱਛੇ ਪਿੱਛੇ ਜਾ ਰਹੇ ਹਨ। ਪਾਠ ਕਰੇ ਗੁਰਬਾਨ ਮਹਾਨ ਕੋ। ਗੁਰਬਾਣੀ ਜੋ ਮਹਾਨ ਹੈ ਸਤਿਗੁਰਾਂ ਦੀ, ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਸਤਿਗੁਰੂ ਦੀ ਰਜ਼ਾ ਨਾਲ ਸਿੱਖ ਚੱਲ ਰਹੇ ਹਨ। ਲੋਚਨ ਤੇ ਜਲ ਮੋਚਤ ਜਾਈ। ਆ ਮੁਖੋਂ ਗੁਰਬਾਣੀ ਪੜ ਰਹੇ ਨੇ ਤੇ ਨੇਤਰਾਂ ਚੋਂ ਵੈਰਾਗ ਦਾ ਜਲ ਵਹਿ ਰਿਹਾ ਹੈ। ਸਹਿਜੇ ਸਹਿਜੇ ਕਰਦੇ ਆ ਕੀਰਤਪੁਰ ਸਾਹਿਬ ਪਹੁੰਚ ਗਏ। ਗੁਰ ਕੀਰਤ ਕੋ ਵਰਣੇ ਸਮਦਾਈ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੀਰਤੀ ਹੀ ਸਾਰੇ ਵਰਣਨ ਕਰ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਿਮਾ ਵਡਿਆਈ ਕਹਿੰਦੇ ਜਾ ਰਹੇ ਹਨ। ਜਿਹ ਸੀਸ ਲਈਏ ਗੁਰ ਕੋ ਸਿੱਖ। ਜਿੱਥੇ ਹੁਣ ਵਿਮਾਨਗੜ ਬਣਿਆ ਹੈ, ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਜਿੱਥੇ ਕੀਰਤਪੁਰ ਪਹੁੰਚੇ ਸਨ। ਪਰ ਬਾਹਰ ਜਾਤ ਪਏ। ਕੀਰਤਪੁਰ ਸਾਹਿਬ ਤੋਂ ਬਾਹਰ ਵਾਰ ਉਹ ਸਥਾਨ ਉਦੋਂ ਬਾਹਰ ਵਾਰ ਸੀ, ਹੁਣ ਉਹ ਵਿੱਚ ਹੀ ਆ ਗਿਆ ਇੱਕ ਸ਼ਹਿਰ ਦੇ ਇੱਕ ਹਿਸਾਬ ਦੇ ਨਾਲ। ਤੇ ਉਹ ਕੀਰਤਪੁਰ ਤੋਂ ਬਾਹਰ ਵਾਰ ਦਿੱਲੀ ਵੱਲੋਂ ਜਿਹੜਾ ਰਾਹ ਆਉਂਦਾ ਰਸਤਾ ਆਉਂਦਾ ਉਸ ਪਾਸੇ ਨੂੰ ਵਿਮਾਨ ਲੈ ਕੇ ਸਿੱਖ ਸੰਗਤਾਂ ਦੇ ਸਮੇਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਹੁੰਚੇ ਹਨ। ਨਰ ਨਾਰਨ ਸਰੋਣ ਸੁਣਿਓ ਸਭ ਕਾਰਨ। ਕੀਰਤਪੁਰ ਸਾਹਿਬ ਦੇਵੀ ਮਾਈ ਭਾਈ ਨੂੰ ਸਾਰਿਆਂ ਨੂੰ ਕੰਨਾਂ ਵਿੱਚ ਖਬਰ ਹੋ ਗਈ ਵੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋ ਗਏ ਨੇ ਤੇ ਸਤਿਗੁਰੂ ਸਾਹਿਬ ਜੀ ਦਾ ਪਵਿੱਤਰ ਸੀਸ ਲੈ ਕੇ ਸਿੱਖ ਕੀਰਤਪੁਰ ਆ ਕੇ ਟਿਕਿਆ ਹੈ। ਦਾਰੁਣ ਸੰਕਟ ਸੋਕ ਭਏ। ਉਹਨਾਂ ਸਾਰਿਆਂ ਨੂੰ ਬੜਾ ਦੁੱਖ ਹੋਇਆ, ਬੜਾ ਹੀ ਭਿਆਨਕ ਸੰਕਟ ਮੰਨਿਆ, ਦਿਲ ਨੂੰ ਦੁੱਖ ਮੰਨਿਆ ਕੀਰਤਪੁਰ ਦੀਆਂ ਸੰਗਤਾਂ ਨੇ। ਹਾਹਾਕਾਰ ਉਚਾਰਤ ਹੋਤ ਦੁਖਾਰਤ। ਹਾਹਾਕਾਰ ਉਚਾਰਤ ਹੋਤ ਦੁਖਾਰਤ। ਬਹੁਤ ਦੁਖੀ ਹੋ ਕੇ ਕੀਰਤਪੁਰ ਸਾਹਿਬ ਦੀਆਂ ਸਿੱਖ ਸੰਗਤਾਂ ਵੀ ਹਾਹਾਕਾਰ ਹੀ ਮੱਚ ਗਈ ਵੀ ਇਹ ਕੀ ਭਾਣਾ ਵਾਪਰਿਆ ਤੇ ਦੁੱਖ ਦੇ ਸਹਿਤ ਬਚਨ ਕਰਦੇ ਹਨ। ਨਿਆਏ ਮਿਲੇ ਸਭ ਦੁੱਖ ਲਏ। ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿੱਥੇ ਸੀਸ ਲੈ ਕੇ ਭਾਈ ਜੈਤਾ ਜੀ ਖਲੋਤੇ ਸਨ, ਉਹ ਕੀਰਤਪੁਰ ਦੇ ਮਾਈ ਭਾਈ ਵੀ ਆਨੰਦਪੁਰੋਂ ਗਈਆਂ ਸੰਗਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਪਹੁੰਚ ਗਏ ਹਨ। ਜਾਏ ਮਿਲੇ ਸਭ ਦੁੱਖ ਲਏ ਤੇ ਸਾਰਿਆਂ ਨੇ ਬੜਾ ਦੁੱਖ ਮਨਾਇਆ ਹੈ। ਤਤਕਾਲ ਵਿਮਾਨ ਕੇ ਵਿੱਚ ਟਕਾਏ। ਜਿੱਥੇ ਭਾਈ ਜੈਤਾ ਜੀ ਖਲੋਤੇ ਸਨ ਉੱਥੇ ਗਏ ਨੇ, ਵਿਮਾਨ ਹੇਠਾਂ ਰੱਖਿਆ ਹੈ, ਬਹੁਤੇ ਬਚਨ ਬਲਾਸ ਉੱਥੇ ਨਹੀਂ ਹੋਏ, ਬਸ ਅੱਖਾਂ ਹੀ ਅੱਖਾਂ ਨਾਲ ਵੈਰਾਗ ਭਰੇ ਨੇਤਰਾਂ ਨਾਲ ਸਾਰਿਆਂ ਨੇ ਇੱਕ ਦੂਸਰੇ ਵੱਲ ਤੱਕਿਆ। ਗੁਰੂ ਕਲਗੀਧਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਆਪਣੇ ਹੱਥਾਂ ਦੇ ਨਾਲ, ਕਰ ਕਮਲਾਂ ਦੇ ਨਾਲ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਭਾਈ ਜੈਤਾ ਜੀ ਦੇ ਕੋਲੋਂ ਪ੍ਰਾਪਤ ਕਰਕੇ ਵਿਮਾਨ ਦੇ ਵਿੱਚ ਟਿਕਾ ਦਿੱਤਾ। ਉਹਦੇ ਉੱਤੇ ਸੋਹਣੇ ਦੁਸ਼ਾਲੇ ਪੁਸ਼ਾਕਾਂ ਪਹਿਨਾਈਆਂ ਤੇ ਗੁਰਸਿੱਖਾਂ ਨੇ ਚੌਹਾਂ ਨੇ ਆਪਣੇ ਮੋਢਿਆਂ ਦੇ ਵਿਮਾਨ ਚੁੱਕ ਲਿਆ। ਉਠਾਏ ਸਮੂਹ ਨਮੋ ਸਕੇ। ਜਦੋਂ ਮੋਢਿਆਂ ਦੇ ਉੱਤੇ ਵਿਮਾਨ ਚੁੱਕਿਆ ਜਿਹਦੇ ਵਿੱਚ ਮਹਾਰਾਜ ਦਾ ਸੀਸ ਟਿਕਾਇਆ, ਸਭ ਨੇ ਨਮਸਕਾਰ ਕੀਤੀ, ਝੋਕੇ ਮੱਥਾ ਟੇਕਿਆ। ਚੋਰ ਟੁਰੇ ਚਹੋਰਨ ਤੇ। ਚਾਰ ਸਵੇਰੇ ਸੋਹਣੇ ਚੌਰ ਸਾਹਿਬ ਸੇਵਕ ਕਰਨ ਲੱਗ ਪਏ ਗੁਰਾਂ ਦੇ ਸੀਸ ਉੱਤੇ। ਬੋਲਣ ਕੇ ਗਨ ਪਾਏ ਦੁਸਾਲੇ। ਬਹੁਤ ਹੀ ਕੀਮਤੀ ਦੁਸ਼ਾਲੇ ਮਹਾਰਾਜ ਸਾਹਿਬ ਦੇ ਸੀਸ ਦੇ ਉੱਪਰ ਪਾਏ। ਬਹੁ ਸਿਰ ਕਾਵ ਗੁਲਾਬ ਅਜਾਬ ਤੇ। ਕੋਈ ਗੁਰਸਿੱਖ ਜੋ ਗੁਲਾਬ ਦਾ ਅਰਕ ਕੱਢਿਆ ਹੈ, ਜੋ ਗੁਲਾਬ ਦੇ ਵਿੱਚੋਂ ਖੁਸ਼ਬੂਆਂ ਖਿੱਚੀਆਂ ਨੇ, ਬੜੀਆਂ ਅਚਰ ਦੀ ਸੁਗੰਧੀਆਂ ਨੂੰ ਛੜਕਾ ਰਹੇ ਹਨ। ਗੁੰਦ ਵਿਸਾਲ ਹੀ ਮਾਲਣ ਡਾਲੇ। ਅਨੇਕਾਂ ਤਰ੍ਹਾਂ ਦੇ ਫੁੱਲਾਂ ਦੀਆਂ ਮਾਲਾ ਗੁੰਦੀਆਂ ਹੋਈਆਂ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵਿਵਾਨ ਤੇ ਸਤਿਗੁਰੂ ਸਾਹਿਬ ਜੀ ਦੇ ਸੀਸ ਤੇ ਅਨੇਕਾਂ ਤਰ੍ਹਾਂ ਦੇ ਫੁੱਲਾਂ ਦੀਆਂ ਮਾਲਾ ਪਾ ਦਿੱਤੀਆਂ। ਪੁੰਜ ਸੁਗੰਧਨ ਸਿੰਚਤ ਹੈ ਮਹਿਕਾਰ। ਕੀ ਕਰਦੇ ਹੈ
ਪੁੰਜ ਸੁਗੰਧਨ ਸਿੰਚਤ ਹੈ, ਪੁੰਜ ਸੁਗੰਧਤ ਸਿੰਚਤ ਹੈ ਤੇ ਬਹੁਤੀਆਂ ਹੀ ਸੁਗੰਧੀਆਂ ਜਿਹੜੀਆਂ ਵਾਰ ਵਾਰ ਗੁਰੂ ਮਹਾਰਾਜ ਸਾਹਿਬ ਜੀ ਦੇ ਪਾਵਨ ਬਿਬਾਣ ਤੇ ਸੀਸ ਦੇ ਉੱਤੇ ਛਿੜਕਾ ਕਰਦੇ ਹਨ। ਮਹਿਕਾਰ ਉਠਿਆ ਅਗਰ ਚਾਲੇ ਤੇ ਸਤਿਗੁਰੂ ਮਹਾਰਾਜ ਦੇ ਬਿਬਾਣ ਤੇ ਮਹਾਰਾਜ ਦੇ ਵਸਤਰਾਂ ਦੇ ਉੱਤੇ ਸੀਸ ਦੇ ਉੱਤੇ ਜਦੋਂ ਸੁਗੰਧੀਆਂ ਹੋਰ ਕਈ ਤਰ੍ਹਾਂ ਦਾ ਛਿੜਕਾਉ ਕੀਤਾ ਤਾਂ ਸਾਰਾ ਹੀ ਵਾਤਾਵਰਣ ਹੀ ਮਹਿਕ ਉੱਠਿਆ ਹੈ। ਗੁਰਬਾਣੀ ਦੇ ਸ਼ਬਦ ਪੜ੍ਹਦਿਆਂ ਕੀਰਤਪੁਰੋਂ ਆਨੰਦਪੁਰ ਸਾਹਿਬ ਨੂੰ ਚੱਲ ਪਏ। ਗਾਵਤ ਰਾਗਨ ਸ੍ਰੀ ਗੁਰ ਬਾਕਨ ਤੇ ਜਿਹੜੇ ਗੁਰੂ ਕੇ ਕੀਰਤਨੀਏ ਹਨ, ਗੁਰੂ ਮਹਾਰਾਜ ਦੀ ਪਵਿੱਤਰ ਬਾਣੀ ਦਾ ਕੀਰਤਨ ਕਰਦਿਆਂ ਹੋਇਆ ਅੱਗੇ ਅੱਗੇ ਚੱਲ ਰਹੇ ਹਨ। ਬ੍ਰਿੰਦ ਮਰਦੰਗ ਰਬਾਬਨ ਨਾਲੇ, ਬ੍ਰਿੰਦ ਮਰਦੰਗ ਮਰਦੰਗ ਦੇ ਤਾਲ ਵੱਜ ਰਹੇ ਨੇ, ਰਬਾਬਾਂ ਦੇ ਨਾਲ ਕੀਰਤਨ ਕਰ ਰਹੇ ਨੇ, ਰਬਾਬ ਵਜਾਉਂਦੇ ਨੇ, ਮਰਦੰਗ ਵਜਾਉਂਦੇ ਹਨ ਜੋੜੀ ਆਦਿਕ। ਮਾਰੂ ਮਿਲੇ ਵਡਹੰਸ ਕੋ ਗਾਵਤ, ਮਾਰੂ ਰਾਗ ਵਿੱਚ ਵੈਰਾਗਮਈ ਸ਼ਬਦ ਨੇ ਜਾਂ ਮਾਰੂ ਨੂੰ ਵਡਹੰਸ ਦੇ ਨਾਲ ਮਿਲਾ ਕਰਕੇ ਵੈਰਾਗਮਈ ਜੋ ਗੁਰਾਂ ਦੀ ਬਾਣੀ ਹੈ ਉਹਦੇ ਸ਼ਬਦ ਪੜ੍ਹਦੇ ਗਾਉਂਦੇ ਹਨ। ਲਾਵਤ ਪੌੜੀ ਥਰੰਤ ਅਗਾਰੀ ਤੇ ਪੌੜੀ ਲਾਉਂਦੇ ਨੇ। ਹੁਣ ਵੀ ਜਦੋਂ ਕੀਰਤਨ ਸਮਾਪਤ ਹੁੰਦਾ ਤਾਂ ਕੀਰਤਨੀਏ ਪੌੜੀ ਲਾਉਂਦੇ ਨੇ ਨਾ, ਵਾਰੀ ਵਾਰੀ ਇੱਕ ਜਾਣਾ ਜਦੋਂ ਹਟਦਾ ਸ਼ਬਦ ਪੜ੍ਹ ਕੇ ਦੂਜਾ ਉਹ ਫਿਰ ਪੌੜੀ ਪੜ੍ਹਦੇ ਹਨ ਤੇ ਜਦੋਂ ਕੋਈ ਪੁਰਾਣੀ ਚੜ੍ਹਾਈ ਕਰੇ ਉਦੋਂ ਪੌੜੀ ਲਾਉਂਦੇ ਹਨ। ਵੀ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਇਵੇਂ ਖਲੋ ਖਲੋ ਕੇ ਰਾਗੀ ਬਦਲ ਬਦਲ ਕੇ ਕੀਰਤਨ ਕਰਦੇ ਨੇ। ਸਾਰਿਆਂ ਦੀ ਭਾਵਨਾ ਅਸੀਂ ਗੁਰੂ ਸਾਹਿਬ ਦਾ ਮੰਗਲ ਕਰ ਲਈਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਸਾਡੇ ਕੋਲੋਂ ਹੋ ਆਵੇ। ਇਵੇਂ ਅੱਗੇ ਅੱਗੇ ਕੀਰਤਨ ਕਰਦੇ ਮਾਰੂ ਅਤੇ ਬੜਹੰਸ ਰਾਗਾਂ ਨੂੰ ਮਿਲਾ ਕਰਕੇ ਤੇ ਫਿਰ ਖਲੋ ਕੇ ਪੌੜੀ ਲਾਉਂਦੇ ਹਨ। ਲੈ ਧਨ ਕੋ ਗਮਨੇ ਪੁਰ ਪੰਥ, ਲੈ ਧਨ ਕੋ ਗਮਨੇ ਪੁਰ ਪੰਥ ਤੇ ਫਿਰ ਜਦੋਂ ਕੀਰਤਨੀਆਂ ਨੂੰ ਮਹਾਰਾਜ ਸਾਹਿਬ ਦੇ ਸੰਗਤਾਂ ਖੁਸ਼ ਹੋ ਕੇ ਧਨ ਦਿੰਦੀਆਂ ਨੇ ਸਤਿਕਾਰ ਵਜੋਂ, ਤਾਂ ਧਨ ਲੈ ਕੇ ਫਿਰ ਆਨੰਦਪੁਰ ਸਾਹਿਬ ਦੇ ਰਸਤੇ ਨੂੰ ਚੱਲ ਪੈਂਦੇ ਹਨ। ਬੇਮਾਨ ਕੇ ਉਪਰ ਕੋ ਪੁਨਡਾਰੀ ਫਿਰ ਗੁਰਸਿੱਖ ਪਿਆਰੇ ਮਹਾਰਾਜ ਦੇ ਬੇਮਾਨ ਦੇ ਉੱਤੋਂ ਵੀ ਧਨ ਦੀ ਵਰਖਾ ਕਰਦੇ ਹਨ। ਕੰਚਨ ਫੁੱਲ ਸੋ ਲਾਜ ਬਖੇਰੇ, ਸੋਨੇ ਦੇ ਫੁੱਲ ਬਣਾਏ ਹੋਏ ਨੇ। ਮਹਾਰਾਜ ਨੇ ਕਿਹਾ ਸੀ ਵੀ ਸੋਨੇ ਦੇ ਫੁੱਲ ਬਣਾਓ, ਸੋਨੇ ਦੇ ਫੁੱਲਾਂ ਦੀ ਵਰਖਾ ਕਰਦੇ ਨੇ, ਹੋਰ ਫੁੱਲੀਆਂ ਬਖੇਰਦੇ ਹਨ, ਇਹ ਜਣਾਉਂਦੇ ਨੇ ਮਹਾਰਾਜ ਸਾਰੀ ਮਾਇਆ ਤੁਹਾਡੇ ਤੋਂ ਕੁਰਬਾਨ। ਹੇਰਤ ਸੋਗ ਕਰੇ ਨਰ ਨਾਰੀ ਤੇ ਵੇਖ ਵੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਆ ਰਿਹਾ ਹੈ। ਮਾਈ ਭਾਈ ਬੜਾ ਹੀ ਸ਼ੋਕ ਬੜਾ ਹੀ ਵੈਰਾਗ ਕਰਦੇ ਹਨ। ਕੇਤਕ ਸੇਵਕ ਲੈ ਧਨ ਕੋ ਗਨ, ਕੇਤਕ ਸੇਵਕ ਲੈ ਧਨ ਕੋ ਗਨ, ਕਿੰਨੇ ਹੀ ਗੁਰੂ ਕੇ ਸੇਵਕ ਬਹੁਤਾ ਧਨ ਲੈ ਕੇ ਬਰਖਾ ਬਹੁਮੋਡਨ ਡਾਰੀ ਮੁੱਠਾਂ ਭਰ ਭਰ ਕੇ ਬੁੱਕ ਭਰ ਭਰ ਕੇ ਸਤਿਗੁਰਾਂ ਦੇ ਬਿਬਾਨ ਤੋਂ ਸੁੱਟਦੇ ਹਨ, ਗਰੀਬਾਂ ਨੂੰ ਵੰਡਦੇ ਹਨ। ਮੰਦ ਹੀ ਮੰਦ ਆਨੰਦਪੁਰੇ ਕਹੋ, ਮੈਂ ਮੰਦ ਮੰਦ ਸਹਿਜੇ ਸਹਿਜੇ ਸ੍ਰੀ ਆਨੰਦਪੁਰ ਸਾਹਿਬ ਵੱਲ ਨੂੰ ਆਵਤ ਸੋਕ ਬਿਲੰਦ ਉਪਾਏ, ਬਹੁਤ ਹੀ ਸ਼ੋਕ ਦੇ ਸਹਿਤ ਸਭ ਮਾਈ ਭਾਈ ਸੰਗਤਾਂ ਆ ਰਹੀਆਂ ਨੇ। ਅੱਗੇ ਅੱਗੇ ਕੀਰਤਨ ਹੋ ਰਿਹਾ ਹੈ, ਉਸ ਤੋਂ ਪਿੱਛੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਵਾਲਾ ਬਿਬਾਨ ਹੈ, ਫਿਰ ਮਹਾਰਾਜ ਦਸਵੇਂ ਪਾਤਸ਼ਾਹ ਮਾਈ ਭਾਈ ਚੱਲ ਰਹੇ ਨੇ। ਬ੍ਰਿੰਦ ਮਸੰਦਨ ਸੇਵਕ ਸਿੱਖ, ਬਹੁਤ ਹੀ ਮਸੰਦ ਬ੍ਰਿੰਦ ਮਸੰਦਨ ਸੇਵਕ ਸਿੱਖ, ਮਹਾਰਾਜ ਸਾਹਿਬ ਜੀ ਦੇ ਬਿਮਾਨ ਦੇ ਚਾਰ ਸਫੇਰੇ ਬਹੁਤ ਮਸੰਦ ਤੇ ਸਿੱਖ ਸੇਵਕ। ਬਿਮਾਨ ਚਾਹੋ ਦਿਸ ਹਵੈ ਗਮ ਨਾਏ, ਬਿਮਾਨ ਦੇ ਚਾਰ ਸਫੇਰੇ ਹੋ ਕੇ ਜਾ ਰਹੇ ਹਨ। ਸੰਖਨ ਸੋਰ ਜਾ ਚੋਰ ਕਰੇ, ਸੰਖਨ ਸੋਰ ਜਾ ਜੋਰ ਕਰੇ, ਸੰਖਨ ਸ਼ੋਰ ਸਜੋਰ ਕਰੇ ਤੇ ਬਹੁਤ ਹੀ ਬੁਲੰਦ ਆਵਾਜ਼ ਦੇ ਵਿੱਚ ਸੰਖ ਵਜਾਉਂਦੇ ਹਨ। ਸੰਖ ਜਿੱਤ ਦਾ ਇੱਕ ਪ੍ਰਤੀਕ ਮੰਨਿਆ, ਜੈ ਜੈਕਾਰ ਦਾ ਪ੍ਰਤੀਕ ਮੰਨਿਆ ਜੋ ਸੰਖ ਵਜਾਉਣਾ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਿੱਤ ਹੋਈ ਹੈ, ਮਹਾਰਾਜ ਦੀ ਜੈ ਜੈਕਾਰ ਕਰਦੇ ਨੇ, ਬਹੁਤ ਹੀ ਸਿੱਖ ਮਿਲ ਮਿਲ ਕੇ ਸੰਖ ਵਜਾਉਂਦੇ ਹਨ। ਤੁਰਕੇਸਰ ਸਰਾਪ ਹੈ ਗਾਰ ਅਲਾਏ, ਤੇ ਤੁਰਕੇਸਰ ਔਰੰਗਜ਼ੇਬ ਨੂੰ ਸਰਾਪ ਦਿੰਦੇ ਨੇ, ਗਾਲਾਂ ਕੱਢਦੇ ਹਨ ਵੀ ਤੁਰਕਾਂ ਦੇ ਰਾਜੇ ਔਰੰਗਜ਼ੇਬ ਦਾ ਨਾਸ਼ ਹੋ ਜਾਵੇ, ਬੇੜਾ ਹੀ ਬਹਿ ਜਾਵੇ ਦੁਸ਼ਟ ਦਾ, ਸਾਗਰ ਖਾਰ ਪੁਰੀ ਜਰ ਜਾਏ। ਨਾਲੇ ਕਹਿੰਦੇ ਨੇ ਤੁਰਕਾਂ ਦੇ ਰਾਜ ਦੀਆਂ ਜਿਹੜੀਆਂ ਜੜ੍ਹਾਂ ਨੇ ਇਹ ਡੂੰਘੇ ਸਮੁੰਦਰ ਵਿੱਚ ਖਾਰੇ ਪਾਣੀ ਵਿੱਚ ਜਾ ਕੇ ਪੈ ਗਈਆਂ ਨੇ, ਹੁਣ ਸੜ ਜਾਣਗੀਆਂ, ਕਿਉਂਕਿ ਉਸ ਖਾਰੇ ਪਾਣੀ ਦੇ ਵਿੱਚ ਰੁੱਖ ਹਰਿਆ ਨਹੀਂ ਨਾ ਰਹਿ ਸਕਦਾ। ਤੇ ਇਵੇਂ ਜਿਹੜੇ ਸਿੱਖ ਸੇਵਕ ਹਨ
ਉਹ ਗੁੱਸੇ ਵਿੱਚ ਆ ਕੇ ਔਰੰਗਜ਼ੇਬ ਨੂੰ ਸ਼ਰਾਬ ਦਿੰਦੇ ਨੇ, ਗਾਲਾਂ ਕੱਢਦੇ ਨੇ ਵੀ ਤੁਰਕਾ ਤੇਰਾ ਬੇੜਾ ਕਰਕੇ ਤੂੰ ਨਸ਼ਟ ਹੋ ਜਾਵੇਂ। ਗੁਰੂ ਤੇਗ ਬਹਾਦਰ ਸਾਹਿਬ ਨੂੰ ਜੋ ਸ਼ਹੀਦ ਕੀਤਾ, ਇਹ ਮਾਨੋ ਵੀ ਤੂੰ ਆਪਣੇ ਰਾਜ ਦੀਆਂ ਜੜ੍ਹਾਂ ਖਾਰੇ ਸਮੁੰਦਰ ਵਿੱਚ ਲਾ ਲਈਆਂ ਨੇ, ਹੁਣ ਤੇਰਾ ਰਾਜ ਭਾਗ ਇੱਕ ਦਿਨ ਖਤਮ ਹੋ ਜਾਵੇਗਾ। ਪੂਤ ਭਇਓ ਕੁਲ ਰਾਜ ਨਾ ਸਾਏ। ਉਹ ਜਿਹੜਾ ਕੋਈ ਚੰਗਾ ਪੁੱਤਰ ਹੁੰਦਾ ਉਹ ਤੇ ਆਪਣਾ ਰਾਜ ਭਾਗ ਹੋਰ ਵਧਾਉਂਦਾ ਏ, ਪਰ ਹੇ ਔਰੰਗਜ਼ੇਬ ਤੂੰ ਤੇ ਇੱਕ ਪੁੱਤਰ ਹੀ ਨਿਕਲ ਆਇਆ, ਭੈੜਾ ਪੁੱਤਰ ਨਿਕਲਿਆ, ਆਪਣੇ ਵੱਡਿਆਂ ਦਾ ਰਾਜ ਭਾਗ ਹੁਣ ਨਸ਼ਟ ਕਰ ਹੀ ਲਿਆ ਹੈ, ਤੁਹਾਡਾ ਰਾਜ ਰਹੇਗਾ ਨਹੀਂ ਦੁਨੀਆਂ ਵਿੱਚ। ਆਏ ਸਮੀਪ ਆਨੰਦਪੁਰੇ ਜਬ, ਇੱਦਾਂ ਚੱਲ ਰਹੇ ਨੇ, ਸ਼ਬਦ ਪੜ੍ਹ ਰਿਹਾ, ਕੋਈ ਸੰਖ ਵਜਾ ਰਿਹਾ, ਕੋਈ ਪਿੱਛੇ ਔਰੰਗਜ਼ੇਬ ਨੂੰ ਸ਼ਰਾਫ ਦੇ ਕੇ ਗਾਲਾਂ ਕੱਢ ਰਿਹਾ। ਚੱਲਦਿਆਂ ਚੱਲਦਿਆਂ ਜਦੋਂ ਆਨੰਦਪੁਰ ਸਾਹਿਬ ਦੇ ਨੇੜੇ ਆ ਗਏ, ਬਾਲਕ ਬਿਰਧ ਸੁਣਿਓ ਨਰ ਨਾਰੀ, ਆਨੰਦਪੁਰ ਸਾਹਿਬ ਦੇ ਕੀ ਬਿਰਧ, ਕੀ ਮਾਈ, ਕੀ ਭਾਈ, ਕੀ ਬੱਚੇ, ਜਿਨ੍ਹਾਂ ਜਿਨ੍ਹਾਂ ਨੂੰ ਵੀ ਪਤਾ ਲੱਗਾ ਵੀ ਸੀਸ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਆਣ ਪਹੁੰਚੇ ਬਾਹਰ ਵਾਰ, ਸ੍ਰੀ ਗੁਜਰੀ ਤਜ ਮੰਦਰ ਕੋ ਨਿਕਸੀ। ਉਸ ਵੇਲੇ ਸ੍ਰੀ ਮਾਤਾ ਗੁਜਰੀ ਜੀ ਆਪਣੇ ਮਹਿਲਾਂ ਨੂੰ ਛੱਡ ਕੇ ਨਗਰ ਤੋਂ ਬਾਹਰ ਨਿਕਲ ਆਏ ਨਿਕਸੀਪੁਰ ਤੇ ਮਿਲ ਗਏ ਅਗਵਾਰੀ। ਆਨੰਦਪੁਰ ਸਾਹਿਬ ਤੋਂ ਆਪਣੇ ਮਹਿਲਾਂ ਚੋਂ ਬਾਹਰ ਨਿਕਲ ਕੇ ਅੱਗੇ ਆਏ ਹਨ ਆਪਣੇ ਪਤੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੇ ਦਰਸ਼ਨ ਸਤਿਕਾਰ ਕਰਨ। ਨਾਨਕੀ ਮਾਤਾ ਟਿਕਾਏ ਰੱਖੀ। ਸ੍ਰੀ ਮਾਤਾ ਨਾਨਕੀ ਜੀ ਉਹ ਵੀ ਆਉਣਾ ਚਾਹੁੰਦੇ ਸਨ, ਪਰ ਮਾਤਾ ਨਾਨਕੀ ਨੂੰ ਘਰ ਵਿੱਚ ਹੀ ਟਿਕਾ ਰੱਖਿਆ। ਬਲਹੀਨ ਬਿਰਧਾ ਲੈ ਸੰਕਟ ਭਾਰੀ, ਕਿਉਂਕਿ ਮਾਤਾ ਨਾਨਕੀ ਜੀ ਦਾ ਬਿਰਧ ਸਰੀਰ ਹੈ, ਬਲਹੀਣ ਹੈ, ਬਹੁਤ ਸੰਕਟ ਲੈ ਰਹੇ ਨੇ ਆਪਣੇ ਪੁੱਤਰ ਦੇ ਅਕਾਲ ਚਲਾਣੇ ਤੋਂ ਬਾਅਦ, ਜਿਸ ਕਰਕੇ ਮਾਤਾ ਨੂੰ ਘਰ 'ਚ ਹੀ ਟਿਕਾ ਰੱਖਿਆ ਵੀ ਮਾਤਾ ਜੀ ਤੁਹਾਨੂੰ ਇੱਥੇ ਹੀ ਦਰਸ਼ਨ ਕਰਾ ਦੇਵਾਂਗੇ। ਔਰ ਸਭ ਨਿਕਸੇ ਉਤਲਾਵਤ, ਹੋਰ ਵੀ ਸਭ ਮਾਈ ਭਾਈ ਬੜੀ ਕਾਹਲੀ ਕਰਦੇ ਆਨੰਦਪੁਰ ਸਾਹਿਬ ਤੋਂ ਬਾਹਰ ਨਿਕਲੇ ਹਨ। ਹਾਹਾਕਾਰ ਅਜੋਗ ਵਿਚਾਰੀ, ਹਾਹਾਕਾਰ ਆਨੰਦਪੁਰ ਸਾਹਿਬ ਮਾਈ ਭਾਈ ਵਿੱਚ ਮੱਚ ਗਿਆ, ਸਭ ਕਹਿੰਦੇ ਵੀ ਇਹ ਗੱਲ ਜੋਗ ਨਹੀਂ ਕੀਤੀ, ਔਰੰਗਜ਼ੇਬ ਨੇ ਬੜਾ ਪਾਪ ਦਰੋਹ ਕਮਾਇਆ ਹੈ। ਦੇਖ ਬਿਮਾਨ ਮਹਾਨ ਪ੍ਰਭਾ, ਗੁਰੂ ਤੇਗ ਬਹਾਦਰ ਸਾਹਿਬ ਦਾ ਜਿਸ ਵਿੱਚ ਸੀਸ ਸੁਭਾਏ ਮਾਨ ਹੈ, ਉਹ ਵਿਮਾਨ ਦੀ ਦੂਰੋਂ ਹੀ ਪ੍ਰਭਾ ਵੇਖ ਕੇ, ਸ਼ੋਭਾ ਵੇਖ ਕੇ, ਮਹਾਰਾਜ ਦੇ ਵਿਮਾਨ ਦੀ ਵਡਿਆਈ ਵੇਖ ਕੇ ਮਾਤਾ ਗੁਜਰੀ ਜੀ ਨੇ ਪੜ ਕੇ ਸਿਮਰੰਤ ਹਿਰਦੇ ਗੁਣ ਭਾਰੀ, ਆਪਣੇ ਪਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਣ ਸਿਮਰਦੀ ਚੇਤੇ ਕਰਦੀ ਹੈ ਮਾਂ, ਵੇਖ ਵੇਖ ਕੇ ਹਿਰਦੇ ਗੁਣ ਭਾਰੀ, ਬੜੇ ਗੁਣ ਚੇਤੇ ਕਰਦੇ ਹਨ ਵੀ ਧੰਨ ਹੋ ਸਵਾਮੀ ਜੀ, ਹੇ ਗੁਰੂ ਤੇਗ ਬਹਾਦਰ ਸਾਹਿਬ। ਰਾਵਰ ਨੰਦਨ ਬੈਸ ਬਿਲੰਦਨਾ, ਤੇ ਨਾਲ ਹੀ ਹੱਥ ਜੋੜ ਕੇ ਸੰਬੋਧਨ ਕਰਕੇ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਿਮਾਨ ਨੂੰ ਵੀ ਹੇ ਗੁਰੂ ਤੇਗ ਬਹਾਦਰ ਸਾਹਿਬ, ਜਿਹੜਾ ਤੁਹਾਡਾ ਪੁੱਤਰ ਗੁਰੂ ਗੋਬਿੰਦ ਸਿੰਘ ਹੈ, ਉਹਦੀ ਤਾਂ ਉਮਰ ਹਾਲੇ ਬਹੁਤੀ ਵੱਡੀ ਨਹੀਂ ਹੈ। ਮਾਤ ਬਿਰਧਾ ਬਹੁਤ ਸੰਕਟ ਧਾਰੀ, ਤੁਹਾਡੀ ਮਾਤਾ ਨਾਨਕੀ ਬਹੁਤ ਬਿਰਧ ਹੋ ਗਏ ਹੈ, ਜਿਸ ਕਰਕੇ ਬੜਾ ਸੰਕਟ ਬੜਾ ਦੁੱਖ ਮੰਨ ਰਹੇ ਹਨ। ਬੰਧਤ ਹਾਥਨ ਬੰਧਨ ਕੋ ਕਰ, ਏਦਾਂ ਮਾਤਾ ਗੁਣ ਚੇਤੇ ਕਰਦੀ, ਕਦੀ ਸਤਿਗੁਰਾਂ ਅੱਗੇ ਬੇਨਤੀਆਂ ਕਰਦੀ, ਮਹਾਰਾਜ ਤੁਹਾਡਾ ਪੁੱਤਰ ਉਮਰ ਛੋਟੀ ਹੈ, ਤੁਸੀਂ ਗਰੀਬ ਨਵਾਜ਼, ਸਾਨੂੰ ਵਿਛੋੜਾ ਦੇ ਗਏ, ਤੁਹਾਡੀ ਮਾਂ ਬਿਰਧ ਤੁਹਾਡੇ ਵਿਯੋਗ ਵਿੱਚ ਬੜਾ ਦੁਖੀ ਹੈ। ਇਹ ਬੰਧਤ ਹਾਥਨ ਬੰਧਨ ਕੋ ਘਰ, ਹੱਥ ਜੋੜ ਜੋੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਿਮਾਨ ਨੂੰ ਮਾਤਾ ਗੁਜਰੀ ਜੀ ਨਮਸਕਾਰਾਂ ਕਰਦੇ ਹਨ। ਸੀਸ ਨਵਾਵਤ ਆ ਸੁਣ ਡਾਰੀ, ਸਿਰ ਝੁਕਾਇਆ ਤਾਂ ਨੇਤਰਾਂ ਵਿੱਚੋਂ ਜਾਲੇ ਆ ਗਿਆ, ਆਪ ਮੁਹਾਰੇ ਮੱਲੋ ਮੱਲੀ ਹੰਝੂ ਨਿਕਲ ਆਏ। ਲਿਆਵਤ ਫਿਰ ਤੇ ਸਥਾਨ ਤਬੇ, ਉਸ ਵੇਲੇ ਫਿਰ ਉਸ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਲੈ ਕੇ ਆ ਗਏ। ਜਿਹ ਚੰਦਨ ਭਾਰ ਟਕਾਏ ਅਗਾਰੀ, ਜਿੱਥੇ ਚੰਦਨ ਦੀਆਂ ਲੱਕੜਾਂ ਦਾ ਬਹੁਤਾ ਵੱਡਾ ਭਾਰ ਢੇਰ ਲੱਗਾ ਹੋਇਆ ਸੀ ਮਹਾਰਾਜ ਦੇ ਸੀਸ ਦੇ ਸੰਸਕਾਰ ਕਰਨ ਲਈ, ਜਿੱਥੇ ਸੀਸ ਗੰਜ ਸਾਹਿਬ ਸੁਭਾਏ ਮਾਨ ਹੈ, ਨੇੜੇ ਹੀ ਮਹਾਰਾਜ ਸਾਹਿਬ ਨੇ ਵੀ ਮਾਤਾ ਨਾਨਕੀ ਦਰਸ਼ਨ ਕਰ ਲਿਆ ਕਰੇਗੀ ਅਸਥਾਨ ਤੇ, ਆ ਕੇ ਆਪਣੇ ਪੁੱਤਰ ਦੇ ਲਾਗੇ ਕੁਝ ਬਚਨ ਕਹਿੰਦੀ ਸੀ, ਮੈਂ ਗੱਲਾਂ ਕਰਿਆ ਕਰਨੀਆਂ ਨੇ, ਤੇ ਇਸ ਕਰਕੇ ਨੇੜੇ ਹੀ ਮਹਾਰਾਜ ਦੇ ਸੀਸ ਦਾ ਸੰਸਕਾਰ ਕਰਨ ਦੇ ਵਾਸਤੇ
जिथे चंदन की चिखा तैयार की बहुत भारी लकड़ा का ढेर लग गया उथे गुरु साहब का विवान लिया के रख दिता शीस वाला आन मिले तह नानकी मात जो पता लगा घर दे विचों निकल के माता नानकी जी भी आके मिले ने दर्शन करन वास्ते ओकार दूचो नाम उचारी अपने पुत्र गुरु तेग बहादुर साहब का नाम लैके माता नानकी ने उच्ची पुकार की है मेरे लाल ए मेरे पुत्र ए गुरु तेग बहादुर साहेब बिरध मानो छड के किथे चले गए हो मोसत सात स्वरूप अनूप ते नाले माता नानकी कहंदी है हे गुरु सिखो मेरा पुत्र शांति दा ही स्वरूप सी शांति रहिंदा सी कदी किसे नू कुछ कहिंदा नहीं है जिदी उपमा कही नहीं जा सकती सिरे मुख देख लव इस बारी आ कहिंदे हुण जांदी वारे मां नू अपने पुत दा सोहना मुख तां विखा दिओ मैं अपने पुत्र गुरु तेग बहादुर साहब दे सोहने मुखड़े दे उहनां दे चेहरे दे शीश दे दर्शन कर लवां मैं मर हूं तरस हो के आवे ते नाल ही माता नानकी कहिंदी मैं तां हुण इस शोक दे विच इस गम दे विच हुरे मर जावा जीवन होए इस रीत दुखारी इस तरह अपने पुत्र तो बगैर दसो मैं मां दा किवें जीना हो सकता है मां अपने पुत्र तो बिना किवें सुख नाल जीउंदी रह सकदी मैं तां दुखां नाल परोती गई मेरे तां दुखां दा पहाड़ सिर ते टुट गया एक और मैनू मेरे पुत्र दे दर्शन करा देवो जो बिरलाप सुनियो जब ही ते जदों जौं बिरलाप सुनियो जब ही जदों गुरु गोबिंद सिंह महाराज ने अपनी दादी मां दे कोलों वैराग दे बचन सुने गुरु आस पाए विमान उतारी गुरु साहब ने आग्या दित्ती सिखां नूं भी विमान हेठां टकाओ माता जी नूं दर्शन कराउणे ने गुरु सिखां ने मोढ़ियां तों विमान थले धरती ते टका दिता डार सबे पट श्री गुरु को डार सबे पट श्री गुरु को धन गुरु गोबिंद सिंह महाराज सच्चे पातशाह ने कहिंदे उस वेले अपने हथां दे नाल फिर जिहड़े पंज वस्त्रां दे विच भाई जाते ने महाराज का शीस लपेटिया सी ना पंज पोशाके उत्ते पाए सन एक तां विमान ते दुशाले जिहड़े पए ने ਉਹ ਵੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਹੱਥੀਂ ਪਰੇ ਕੀਤੇ ਹਨ ਅਤੇ ਫਿਰ ਹੋਰ ਜਿਹੜੇ ਪੰਜ ਬਸਤਰਾਂ ਵਿੱਚ ਭਾਈ ਜੈਤੇ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਪੇਟਿਆ ਬੰਨਿਆ ਹੈ ਉਹ ਗੰਢਾਂ ਆਪਣੇ ਹੱਥੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੋਲੀਆਂ ਮੁਖ ਦੇਖਤ ਪੈ ਗੁਜਰੀ ਸੁਤ ਸਾਥਾ ਤੇ ਜਦੋਂ ਮਹਾਰਾਜ ਸਾਹਿਬ ਜੀ ਨੇ ਆਪ ਬਸਤਰ ਪਰੇ ਕੀਤੇ ਤਾਂ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੁਖ ਆਪਣੀ ਮਾਂ ਗੁਜਰੀ ਦੇ ਸਮੇਤ ਵੇਖਣ ਲੱਗ ਪਏ ਗੁਰੂ ਗੋਬਿੰਦ ਸਿੰਘ ਸਾਹਿਬ ਨਾਨਕੀ ਮਾਤ ਬਿਲੋਕਤ ਹੈ ਬਹੁ ਅਤੇ ਮਾਤਾ ਨਾਨਕੀ ਜੀ ਮਾਤ ਨਾਨਕੀ ਮਾਤ ਬਿਲੋਕਤ ਹੈ ਮਾਤਾ ਸ਼੍ਰੀ ਨਾਨਕੀ ਜੀ ਵੀ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ੀਸ ਦੇ ਦਰਸ਼ਨ ਕਰ ਰਹੇ ਹਨ ਬਹੁ ਰੋਦਤ ਆਪ ਲਗਾਵਤ ਹੱਥ ਮਾਤਾ ਨਾਨਕੀ ਜੀ ਆਪਣਾ ਹੱਥ ਲਾ ਲਾ ਕੇ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਚਿਹਰੇ 'ਤੇ ਜਿਵੇਂ ਵੇਖਦੇ ਨੇ ਚੇਤਾ ਕਰਦੇ ਨੇ ਵੀ ਮੈਂ ਇਹ ਚਿਹਰੇ ਨੂੰ ਪਲੋਸਦੀ ਰਹੀ ਹਾਂ ਮੱਥੇ 'ਤੇ ਹੱਥ ਮਹਾਰਾਜ ਦੇ ਚਿਹੜੇ ਚਿਹਰੇ 'ਤੇ ਹੱਥ ਫੇਰਦੀ ਹੈ ਮਾਂ ਨਾਨਕੀ ਤੇ ਨਾਲੇ ਆਪਣੇ ਪੁੱਤਰ ਦੇ ਦਰਸ਼ਨ ਕਰਦੀ ਹੈ ਜਿਉਂ ਦੁੱਤ ਜੀਵਤ ਥੀਵਤ ਹੈ ਜਿਉਂ ਦੁੱਤ ਜੀਵਤ ਥੀਵਤ ਹੈ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਿਹਰੇ ਦੀ ਆਭਾ ਇੱਦਾਂ ਹੈ ਵੀ ਜਿਵੇਂ ਕੋਈ ਜਿਉਂਦਾ ਹੋਵੇ ਨਾ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਸਰੀਰ ਦੇ ਵਿੱਚ ਕਾਇਮ ਸਨ ਜਿੱਦਾਂ ਦਾ ਪ੍ਰਤਾਪ ਮਹਾਰਾਜ ਦਾ ਉਦੋਂ ਸੀ ਜਦੋਂ ਦੀ ਸ਼ੋਭਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਿਹਰੇ ਦੀ ਉਸ ਵੇਲੇ ਸੀ ਉਸੇ ਤਰ੍ਹਾਂ ਮਹਾਰਾਜ ਦਾ ਮੱਥਾ ਵੀ ਸੋਹਣਾ ਖਿੜਿਆ ਹੈ ਮਹਾਰਾਜ ਦਾ ਮੁਖਾਰ ਬਿੰਦ ਵੀ ਸ਼ੋਭਾ ਪਾ ਰਿਹਾ ਨਹੀਂ ਤੇ ਸੀਸ ਧੜ ਨਾਲੋਂ ਅਲੱਗ ਹੋਇਆ ਹੈ ਤੇ ਮੁਰਝਾ ਜਾਂਦੇ ਹਨ ਸਰੀਰ ਪ੍ਰਾਣ ਹੀ ਨਿਕਲਦੇ ਸਰੀਰ ਜਿਹੜਾ ਹੈ ਰੰਗ ਬਦਲ ਜਾਂਦਾ ਤੇ ਧੜ ਦੇ ਨਾਲੋਂ ਸਰੀਰ ਸੀਸ ਅਲੱਗ ਹੋਣਾ ਇਹ ਤਾਂ ਹੋਰ ਮੁਰਝਾਉਣ ਦਾ ਕਾਰਨ ਬਣਦਾ ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੂਪ ਦੀ ਕ੍ਰਾਂਤੀ ਮਹਾਰਾਜ ਦੇ ਸ਼ੀਸ਼ ਦੀ ਸੋਭਾ ਉਸੇ ਤਰ੍ਹਾਂ ਹੈ ਮਾਨੋ ਜਿਵੇਂ ਜੀਵਤ ਹੁੰਦਿਆਂ ਸੀ
ਮੁੰਦਤ ਲੋਚਨ ਦੋਨੋਂ ਜਾਬਿਦ ਤੇ ਨੇਤਰ ਗੁਰੂ ਤੇਗ ਬਹਾਦਰ ਸਾਹਿਬ ਦੇ ਦੋਵੇਂ ਇਸ ਤਰ੍ਹਾਂ ਬੰਦ ਹਨ ਜਿਉਂ ਸੋ ਕੱਚੇ ਦਲ ਕਾਂਜ ਅਪਾਦਾ ਜਿਸ ਪ੍ਰਕਾਰ ਦੇ ਨਾਲ ਪਾਣੀ ਸੁੱਕਣ ਕਰਕੇ ਕਮਲ ਦਾ ਫੁੱਲ ਮੁੰਦਿਆ ਜਾਂਦਾ ਹੈ ਨਾ ਬੰਦ ਹੋ ਜਾਂਦਾ ਹੈ ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੋਵੇਂ ਨੇਤਰ ਬੰਦ ਹਨ ਮੇਚਕ ਸੇਤ ਸੋ ਕੇਸ ਮਿਲੇ ਤੇ ਕਾਲੇ ਰੰਗ ਦੇ ਮਹਾਰਾਜ ਦੇ ਕੇਸ ਨੇ ਤੇ ਕੋਈ ਕੋਈ ਕੇਸ ਵਿੱਚ ਚਿੱਟੇ ਰੰਗ ਦਾ ਆਇਆ ਹੋਇਆ ਕਿਉਂਕਿ 52 ਵਰਿਆਂ ਦੀ ਤਾਂ ਸਰੀਰ ਦੀ ਉਮਰ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ 52-53 ਸਾਲ ਸੰਸਾਰ ਨਕੇ ਸੁਭ ਸੋਭਤ ਹੈ ਮਹਾਰਾਜ ਦੇ ਸੀਸ ਦੇ ਜੋ ਜੂੜੇ ਦੇ ਕੇਸ ਹਨ ਜੋ ਮਹਾਰਾਜ ਦੇ ਦਾੜੇ ਦੇ ਕੇਸ ਹਨ ਇੱਕੋ ਜਿਹੀ ਕਹਿੰਦੇ ਕਾਲੇ ਤੇ ਚਿੱਟੇ ਮਿਲੇ ਹੋਏ ਬੜੇ ਸੋਹਣੇ ਲੱਗ ਰਹੇ ਹਨ ਬ੍ਰਿੰਦ ਮਸੰਦ ਬੜੇ ਸਿੱਖ ਸੇਵਕ ਸਭ ਤੋਂ ਪਹਿਲਾਂ ਜਦੋਂ ਮਹਾਰਾਜ ਨੇ ਦਰਸ਼ਨ ਕੀਤੇ ਮਾਤਾ ਗੁਜਰੀ ਜੀ ਨੇ ਦਰਸ਼ਨ ਕੀਤੇ ਕਈ ਵਿਦਵਾਨਾਂ ਲਿਖਿਆ ਉਦੋਂ ਮਾਤਾ ਗੁਜਰੀ ਜੀ ਨੇ ਇੱਕੋ ਹੀ ਮੰਗ ਕੀਤੀ ਸੀ ਸੀਸ ਅੱਗੇ ਹੱਥ ਜੋੜ ਕੇ ਸਿਰ ਦੇ ਸਾਈਆਂ ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਗਈ ਹੈ ਮੈਨੂੰ ਬਸ ਇਹੀ ਦਾਤ ਦੇਈ ਮੇਰੀ ਵੀ ਤੇਰੇ ਵਾਂਗ ਨਿਭ ਜਾਵੇ ਤੇ ਸਾਧ ਸੰਗਤ ਨਿਭਾਈ ਮਾਤਾ ਗੁਜਰੀ ਜੀ ਨੇ ਆਪਣੇ ਸਵਾਮੀ ਦਾ ਆਪਣੇ ਪਤੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਵੀ ਵੇਖਿਆ ਹੈ ਆਪਣੇ ਸਾਹਿਬਜ਼ਾਦੇ ਆਪਣੇ ਪੋਤਰਿਆਂ ਦੀਆਂ ਸ਼ਹਾਦਤਾਂ ਵੀ ਮਾਂ ਨੇ ਵੇਖੀਆਂ ਹਨ ਆਪ ਸਾਰੇ ਦੁੱਖ ਝੱਲੇ ਨੇ ਆਪ ਸ਼ਹੀਦ ਹੋਏ ਨੇ ਮਾਤਾ ਗੁਜਰੀ ਜੀ ਇਹ ਸਤਿਗੁਰਾਂ ਦੇ ਅੱਗੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਨਾਨਕੀ ਨੇ ਦਰਸ਼ਨ ਕੀਤੇ ਗੁਰੂ ਕਲਗੀਧਰ ਸਾਹਿਬ ਨੇ ਫਿਰ ਸਿੱਖ ਸੇਵਕ ਜਿੰਨੇ ਵੀ ਮਸੰਦ ਹਨ ਹੇਤ ਬਲੋਕਨ ਲੋਭਤ ਹੈ ਸਾਰੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਬੜੇ ਲੁਭਾਏਮਾਨ ਹੋਏ ਨੇ ਗੁਰੂ ਸਾਹਿਬ ਦੇ ਸੀਸ ਦੇ ਦਰਸ਼ਨ ਕਰ ਲਈਏ ਭੀੜ ਪਈ ਸਭ ਬੰਧਤ ਹੈ ਬਹੁਤ ਹੀ ਭੀੜ ਹੋ ਗਈ ਸਾਰੇ ਮਹਾਰਾਜ ਨੂੰ ਵੇਖ ਵੇਖ ਬੰਦਨਾ ਨਮਸਕਾਰਾਂ ਕਰਦੇ ਹਨ ਬੜ ਪ੍ਰੇਮ ਤਰੇ ਉਰ ਸੋਭਤ ਹੈ ਬੜਾ ਪ੍ਰੇਮ ਦਿਲ ਵਿੱਚ ਧਾਰ ਕੇ ਤੇ ਸ਼ੋਭਤ ਹੈ ਖੋਭ ਪੈਂਦੀ ਹੈ ਬੜੀ ਘਬਰਾਹਟ ਹੁੰਦੀ ਹੈ ਦਿਲ ਵਿੱਚ ਸਾਧਨ ਕੀਨ ਚਿਖਾ ਰਚਕ ਬੜੇ ਸਤਿਕਾਰ ਦੇ ਨਾਲ ਚੰਦਨ ਦੀਆਂ ਲੱਕੜਾਂ ਦੀ ਚਿਖਾ ਤਿਆਰ ਕੀਤੀ ਸੀਸਗੰਜ ਸਾਹਿਬ ਵਾਲੇ ਅਸਥਾਨ ਤੇ ਦੁੱਖ ਸੋਕ ਜਿਉ ਸੰਕਟ ਚੋਭਤ ਹੈ ਨਾਲੇ ਮਹਾਰਾਜ ਦਾ ਅੰਗੀਠਾ ਤਿਆਰ ਕਰ ਰਹੇ ਨੇ ਨਾਲੇ ਅੰਦਰ ਦੁੱਖ ਤੇ ਸ਼ੋਕ ਦੇ ਨਾਲ ਏਦਾਂ ਦੁਖੀ ਹੋ ਰਹੇ ਨੇ ਜਿਵੇਂ ਕੰਡਾ ਚੁਭਦਾ ਹੈ ਕੰਡਾ ਚੁਭਿਆ ਜਿਵੇਂ ਪੀੜਾ ਹੁੰਦੀ ਐਵੇਂ ਪੀੜਾ ਮੰਨ ਰਹੇ ਹਨ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਇਹ ਸ਼ਹਾਦਤ ਹੈ ਇਹਨੇ ਸਾਧ ਸੰਗਤ ਇੱਕ ਨਵੀਂ ਕ੍ਰਾਂਤੀ ਲਿਆਂਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂਹੀਓ ਫਿਰ ਖੰਡਾ ਖੜਕਾਇਆ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਹੀ ਕਾਰਨ ਸੀ ਜਦੋਂ ਸਿੰਘ ਜੰਗ ਲੜਦੇ ਹੁੰਦੇ ਸਨ ਤਾਂ ਚੇਤਾ ਕਰਦੇ ਹੁੰਦੇ ਸੀ ਵੀ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਹਨਾਂ ਤੁਰਕਾਂ ਨੇ ਸ਼ਹੀਦ ਕੀਤਾ ਹੈ ਅਸੀਂ ਇਹਨਾਂ ਦਾ ਰਾਜ ਭਾਗ ਰਹਿਣ ਕੋਈ ਨਹੀਂ ਦੇਣਾ ਇਸ ਕਰਕੇ ਗੁਰੂ ਕੇ ਸਿੱਖ ਦੁੱਖ ਮਨਾਉਂਦੇ ਹਨ ਬੜਾ ਹੀ ਕਹਿੰਦੇ ਸੰਕਟ ਮੰਨਦੇ ਨੇ ਜਿਵੇਂ ਕੰਡਾ ਚੁਭਦਾ ਹੈ ਇਵੇਂ ਪੀੜਾ ਹੋ ਰਹੀ ਹੈ ਚੰਦਨ ਕੀਛਕ ਪੈਰ ਧਰ ਦੀਨ ਫਿਰ ਜਦੋਂ ਅੰਗੀਠਾ ਤਿਆਰ ਹੋ ਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੰਦਨ ਦਾ ਚਿਖਾ ਤੇ ਚੰਦਨ ਦੇ ਅੰਗੀਠੇ ਤੇ ਧਰ ਦਿੱਤਾ ਸਤਿਕਾਰ ਨਾਲ ਭਏ ਮਨ ਦੀਨ ਸਭੇ ਤੇ ਸਕਾਲਾ ਜਦੋਂ ਤਿਆਰੀ ਕੀਤੀ ਸਸਕਾਰ ਕਰਨ ਦੀ ਸਾਰੇ ਹੀ ਬੜੇ ਦੀਨ ਮਣੇ ਜੇ ਹੋ ਗਏ ਉਦਾਸ ਹੋ ਗਏ ਸ੍ਰੀ ਗੁਰ ਕੇ ਕਰ ਕੇ ਕਰ ਦਾਸਨ ਉਸ ਵੇਲੇ ਸੇਵਕ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਏ ਵੀ ਮਹਾਰਾਜ ਤੁਸੀਂ ਅਗਨੀ ਦਿਓ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਅੱਗ ਬਾਲ ਕੇ ਦਿੱਤੀ ਗਈ ਦਾਸ ਦਾਨਸ ਕੀਨ ਪ੍ਰਕਾਸ਼ ਚਾਹੂ ਦਿਸ ਜਵਾਲਾ ਦਾਸਨ ਕੀਨ ਪ੍ਰਕਾਸ਼ ਚਾਹੂ ਦਿਸ ਜਵਾਲਾ ਗੁਰੂ ਕਲਗੀਧਰ ਮਹਾਰਾਜ ਸਾਹਿਬ ਦੇ ਸ੍ਰੀ ਗੁਰ ਕੇ ਕਰ ਦੇ ਕਰ ਦਾਸਨ ਸੇਵਕਾਂ ਨੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥਾਂ ਦੇ ਵਿੱਚ ਬਲਦੀ ਹੋਈ ਅੱਗ ਦੇ ਭਾਂਬੜ ਫੜਾ ਕਰਕੇ ਕੀਨ ਪ੍ਰਕਾਸ਼ ਚਾਹੂ ਦਿਸ ਜਵਾਲਾ ਤਾਂ ਦਸਵੇਂ ਪਾਤਸ਼ਾਹ ਨੇ ਉਹ ਅੱਗ ਲੈ ਕਰਕੇ ਅਤੇ ਜੋ ਕਾਈ ਜਾਂ ਕੋਈ ਦੱਬ ਆਦਿਕ ਚਾਰ ਸਫੇਰੇ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਗੀਠੇ ਨੂੰ ਅਗਨ ਦਿੱਤੀ ਸਤਿਗੁਰਾਂ ਫਿਰ ਪ੍ਰਦਰਸ਼ਨ ਕੋ ਕਰਕੇ ਫਿਰ ਮਹਾਰਾਜ ਗੁਰੂ ਕਲਗੀਧਰ ਸਾਹਿਬ ਨੇ ਆਪਣੇ ਪਿਤਾ ਸਤਿਗੁਰਾਂ ਦੇ ਅੰਗੀਠੇ ਦੀਆਂ ਪ੍ਰਕਰਮਾ ਕੀਤੀਆਂ ਵੰਦਨ ਹੋਵੇ ਤਰ ਪ੍ਰੇਮ ਵਿਸਾਲਾ ਬਹੁਤ ਹੀ ਪ੍ਰੇਮ ਵਿੱਚ ਆ ਕਰਕੇ ਮੱਥਾ ਟੇਕਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਗੀਠੇ ਨੂੰ ਕਿਰਿਆ ਸਗਲੀ ਕਲਗੀਧਰ ਕਲਗੀਧਰ ਮਹਾਰਾਜ
ਮਹਾਰਾਜ ਨੇ ਜਿੰਨੀ ਵੀ ਕਿਰਿਆ ਮਰਿਆਦਾ ਸੀ ਉਹ ਸਾਰੀ ਹੀ ਸੰਸਕਾਰ ਕਰਨ ਦੀ ਨਿਭਾ ਦਿੱਤੀ। ਜਦੋਂ ਨੀਰ ਇਸ਼ਨਾਨ ਕਰਿਓ ਨਰ ਜਾਲਾ, ਜਦੋਂ ਮਹਾਰਾਜ ਦੇ ਸੀਸ ਦਾ ਸੰਸਕਾਰ ਹੋ ਗਿਆ ਤਾਂ ਥੋੜੀ ਦੂਰੀ ਦੇ ਨੇੜੇ ਹੀ ਸਤਲੁਜ ਵਹਿ ਰਿਹਾ ਸੀ, ਉੱਥੇ ਜਾ ਕੇ ਸਭ ਨੇ ਇਸ਼ਨਾਨ ਕੀਤਾ ਹੈ। ਨੀਰ ਸਤਦਰ ਬੈਠ ਗਏ, ਇਸ਼ਨਾਨ ਕਰਕੇ ਸਤਲੁਜ ਦਰਿਆ ਦੇ ਕੰਢੇ ਤੇ ਹੀ ਬੈਠ ਗਏ। ਵਾਹਿਗੁਰੂ ਗੁਰ ਕੀ ਸਿੱਖ ਦਾਈ, ਸਤਲੁਜ ਦੇ ਕੰਢੇ ਦੇ ਦੀਵਾਨ ਸਜਾ ਲਿਆ, ਫਿਰ ਸੰਸਕਾਰ ਕਰਕੇ ਤੇ ਕੀਰਤਨ ਆਰੰਭ ਹੋ ਗਿਆ। ਕੀਰਤਨ ਸੋਹਲੇ ਦੇ ਪਾਠ ਹੋਏ, ਗੁਰਬਾਣੀ ਦੇ ਸ਼ਬਦ ਗਾਏ, ਪੜ੍ਹੇ ਸੁਣੇ ਸਭ ਨੇ ਰਲ ਮਿਲ ਕੇ। ਏਕ ਮਨੇ ਹੋਏ ਸਰੋਣ ਸੁਣੇ ਇੱਕ, ਗੁਰੂ ਕੇ ਕੀਰਤਨੀਏ ਕੀਰਤਨ ਕਰ ਰਹੇ ਹਨ ਤਾਂ ਇੱਕ ਕਈ ਸੇਵਕ ਇੱਕ ਮਨ ਹੋ ਕੇ ਕੰਨਾਂ ਦੇ ਨਾਲ ਗੁਰਬਾਣੀ ਸੁਣ ਰਹੇ ਹਨ। ਧਿਆਨ ਧਰੇ ਗੁਰਮੂਰਤ ਭਾਈ, ਗੁਰੂ ਸਾਹਿਬ ਜੀ ਦੀ ਜੋ ਮਨ ਭਾਉਂਦੀ ਮੂਰਤੀ, ਜੋ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਸਰੂਪ ਦੇ ਦਰਸ਼ਨ ਜਿਹੋ ਜਿਹੇ ਦੇ ਕਰਦੇ ਸਨ, ਉਸ ਰੂਪ ਦਾ ਧਿਆਨ ਗੁਰਸਿੱਖ ਆਪਣੇ ਹਿਰਦੇ 'ਚ ਧਾਰਨ ਕਰਦੇ ਨੇ ਅਤੇ ਅਲਾਣੀਆਂ ਦਾ ਪਾਠ ਸੁਣਦੇ ਹਨ। ਦੀਨ ਤੁਲਾਜਲ ਸ੍ਰੀ ਪਤ ਕਹਿਤ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੰਬੰਧਤ ਜੋ ਵੀ ਮਰਿਆਦਾ ਸੰਸਕਾਰ ਦੀ ਸੀ, ਬਾਣੀ ਪੜ੍ਹਨੀ ਪਾਠ ਕਰਨਾ ਸਾਰੀ ਪੂਰੀ ਕੀਤੀ ਗੁਰਾਂ ਨੇ। ਜੋ ਸਭ ਰੀਤ ਚਲੀ ਜਗ ਆਈ, ਜਿਵੇਂ ਗੁਰੂ ਮਹਾਰਾਜ ਦੇ ਘਰ ਦੀ ਮਰਿਆਦਾ ਚੱਲੀ ਆ ਰਹੀ ਹੈ ਜਗਤ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ, ਕੀਰ ਸਨੀਰ ਉਤਾਰ ਸਰੀਰ, ਵਸਤਰਾਂ ਦੇ ਸਮੇਤ ਹੀ ਗੁਰੂ ਕਲਗੀਧਰ ਸਾਹਿਬ ਨੇ ਇਸ਼ਨਾਨ ਕੀਤਾ ਸੀ, ਫਿਰ ਗਿੱਲੇ ਵਸਤਰ ਉਤਾਰ ਕਰਕੇ ਉਹਨੇ ਹੋਰ ਥਰੇ ਵਿੱਚ ਆਈ। ਫਿਰ ਮਹਾਰਾਜ ਸਾਹਿਬ ਜੀ ਨੇ ਹੋਰ ਨਵੇਂ ਵਸਤਰ ਪੁਸ਼ਾਕਾਂ ਪਹਿਨਿਆ ਤੇ ਸਭਾ ਵਿੱਚ ਦੀਵਾਨ ਵਿੱਚ ਗੁਰੂ ਗੋਬਿੰਦ ਸਿੰਘ ਵੀ ਆਣ ਕੇ ਬੈਠ ਗਏ। ਦੋਹਰਾ ਸੁਣ ਕੇ ਗਾਵਤ ਸ਼ਬਦ ਕੋ, ਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਕੀਰਤਨ ਦੇ ਤਾਈ ਸਿੱਖ ਸੇਵਕ ਰਾਗੀ ਗਾ ਰਹੇ ਨੇ, ਸੁਣ ਕੇ ਗਾਵਤ ਸ਼ਬਦ ਕੋ, ਸ਼ਬਦ ਗਾਉਂਦੇ ਹੋਏ ਸੁਣ ਕਰਕੇ ਹੁਣ ਪੌੜੀ ਤਹਿਲਾਏ। ਫਿਰ ਵਾਰੀ ਵਾਰੀ ਗੁਰੂ ਕੇ ਸਿੱਖ ਪੌੜੀ ਲਾਉਂਦੇ ਨੇ ਕੀਰਤਨ ਦੀ ਸਮਾਪਤੀ ਵਾਸਤੇ। ਭੋਗ ਪਾਏ ਅਰਦਾਸ ਕਰ, ਕੀਰਤਨ ਦਾ ਭੋਗ ਪਾਇਆ, ਖੜੇ ਹੋ ਕੇ ਅਰਦਾਸ ਕੀਤੀ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੇ ਸੰਸਕਾਰ ਤੋਂ ਬਾਅਦ ਗੁਰਬਾਣੀ ਦੇ ਵਰਾਗਮਈ ਸ਼ਬਦ ਪੜ੍ਹੇ, ਵੜਹੰਸ ਰਾਗ ਵਿੱਚੋਂ ਅਲਾਹਣੀਆਂ ਦਾ ਕੀਰਤਨ ਕੀਤਾ, ਖੜੇ ਹੋ ਕੇ ਅਰਦਾਸ ਕੀਤੀ, ਸਭ ਨੂੰ ਸੀਸ ਨਵਾਏ। ਅਰਦਾਸ ਹੋਈ ਤਾਂ ਸਾਰਿਆਂ ਨੇ ਸਿਰ ਨਵਾਇਆ, ਨਮਸਕਾਰ ਕੀਤੀ ਗੁਰਾਂ ਅੱਗੇ। ਸਵਈਆ ਆਏ ਤੇ ਹਾਵਲ ਬਿਰਿੰਦ ਗਇਓ, ਕੜਾ ਪ੍ਰਸ਼ਾਦ ਦੀ ਦੇਗ ਤਿਆਰ ਸੀ, ਪਹਿਲਾਂ ਹੀ ਉਸੇ ਵੇਲੇ ਆ ਗਈ ਭੋਗ ਪੈਂਦੇ ਸਮੇਂ। ਵਰਤਾਏ ਦਿਓ ਸਭ ਸੰਗਤ ਮਾਹੀ, ਭੋਗ ਲਾ ਕੇ ਸਭ ਸਿੱਖ ਸੰਗਤਾਂ ਦੇ ਵਿੱਚ ਕੜਾ ਪ੍ਰਸ਼ਾਦ ਦੀ ਦੇਗ ਵਰਤਾ ਦਿੱਤੀ। ਸ੍ਰੀ ਕਲਗੀ ਧਰ ਕੋ ਕਰਿਆ ਕਰੇ, ਜਦੋਂ ਦੇਗ ਵਰਤਾਈ ਹੈ ਫਿਰ ਪ੍ਰਸ਼ਾਦ ਛੱਕ ਕੇ ਤੇ ਸਭ ਨਗਰ ਨੂੰ ਚੱਲੇ ਨੇ। ਗੁਰੂ ਕਲਗੀ ਧਰ ਸਾਹਿਬ ਨੂੰ ਅੱਗੇ ਕਿਹਾ, ਤੁਸੀਂ ਮਹਾਰਾਜ ਅੱਗੇ ਅੱਗੇ ਚੱਲੋ। ਮੰਦ ਹੈ ਮੰਦ ਚੱਲੇ ਕਰ ਸਹਿਜੇ ਸਹਿਜੇ ਚੱਲ ਕੇ ਗੁਰੂ ਮਹਾਰਾਜ ਦੇ ਮਹਿਲਾਂ ਵਿੱਚ ਪਹੁੰਚ ਗਏ। ਬੈਠਣ ਥਾਨ ਮਹਿ ਜਾਏ ਟਿਕੇ ਸਭ, ਜਿੱਥੇ ਮਹਾਰਾਜ ਸਾਹਿਬ ਜੀ ਕੁਝ ਸਮਾਂ ਦੀਵਾਨ ਸਜਾ ਕੇ ਬੈਠਦੇ ਸਨ, ਬੈਠਣ ਵਾਲੇ ਥਾਂ ਤੇ ਸਭ ਸੰਗਤਾਂ ਬੈਠ ਗਈਆਂ ਗੁਰਾਂ ਸਮੇਤ। ਸ੍ਰੀ ਗੁਰ ਕੋ ਜਸ ਦੀਰਘ ਪਰਾਹੀ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਸ ਕਹਿੰਦੇ ਨੇ, ਗੁਰੂ ਸਾਹਿਬ ਜੀ ਨੂੰ ਚੇਤੇ ਕਰਦੇ ਹਨ। ਔਦ ਭਏ ਜਗ ਧੀਰ ਸਿਮਾ ਧਰ, ਇੱਦਾਂ ਕਹਿੰਦੇ ਨੇ ਗੁਰਸਿੱਖ, ਵੇਖੋ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਤਾਂ ਜਗਤ ਦੇ ਵਿੱਚ ਔਦ ਭਏ ਜਗ ਧੀਰ ਸ਼ਿਮਾ ਧਰ। ਕਹਿੰਦੇ ਵੀ ਸ਼ਿਮਾ ਦੀ ਤਾਂ ਧੀਰਜ ਦੀ ਤਾਂ ਮਹਾਰਾਜ ਹੱਦ ਹੀ ਹੋਏ ਨੇ, ਗੁਰੂ ਤੇਗ ਬਹਾਦਰ ਸਾਹਿਬ ਤੋਂ ਅੱਗੇ ਕੋਈ ਧੀਰਜਵਾਨ ਨਹੀਂ ਹੈ, ਗੁਰੂ ਤੇਗ ਬਹਾਦਰ ਸਾਹਿਬ ਤੋਂ ਪਰੇ ਕੋਈ ਸ਼ਿਮਾ ਕਰਨ ਵਾਲਾ ਨਹੀਂ ਹੈ। ਆਨ ਕਿਸੂ ਮਹਿ ਪ੍ਰਾਪਤ ਨਾਹੀ, ਇਹ ਧੀਰਜ ਤੇ ਖਿਮਾ ਕਰਨ ਦਾ ਗੁਣ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਗੈਰ ਹੋਰ ਕਿਸੇ ਨੂੰ ਪ੍ਰਾਪਤ ਨਹੀਂ ਹੈ ਜਗਤ ਵਿੱਚ। ਕੀਨ ਮਹਾ ਅਪਰਾਧ ਦਲੇ ਸਰ, ਵੇਖੋ ਮਹਾਰਾਜ ਦਿੱਲੀ ਦੇ ਬਾਦਸ਼ਾਹ ਨੇ ਕਿੱਡਾ ਵੱਡਾ ਅਪਰਾਧ ਕੀਤਾ ਹੈ। ਮੂੜ ਮਤੀ ਦੁੱਖ ਦੋਜਕ ਪਾਵੇ, ਮੂਰਖ ਮਤ ਵਾਲਾ ਔਰੰਗਜ਼ੇਬ ਨਰਕਾਂ ਦੀ
ਦੀ ਅੱਗ ਵਿੱਚ ਹੀ ਸੜੇਗਾ, ਇਹਨੂੰ ਢੋਈ ਨੀ ਕਿਤੇ ਮਿਲਣੀ ਦੁਸ਼ਟ ਨੂੰ। ਟੇਕ ਰੱਖੀ ਸਿਰ ਦੇ ਕਰ, ਫਿਰ ਕਹਿੰਦੇ ਵੇਖੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹਿੰਦ ਕੀ ਟੇਕ ਰੱਖੀ ਸਿਰ ਦੇ ਕਰ, ਆਪਣਾ ਸੀਸ ਦੇ ਕੇ ਵੀ ਹਿੰਦਿਆ ਹਿੰਦੂਆਂ ਦੀ ਟੇਕ ਰੱਖ ਲਈ, ਹਿੰਦੂਆਂ ਦਾ ਮਹਾਰਾਜ ਨੇ ਧਰਮ ਬਚਾ ਲਿਆ। ਪੂਰਬ ਕੀ ਮਰਯਾਦ ਜਵਾਵੇ, ਹਾਂ ਜਿਹੜੀ ਪੂਰਬ ਦੀ ਮਰਿਆਦਾ ਪਹਿਲਾਂ ਤੋਂ ਹੀ ਹਿੰਦੂਆਂ ਦੀ ਤੁਰੀ ਆਉਂਦੀ ਸੀ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਾਇਮ ਰੱਖ ਲਈ। ਨਾਹੇ ਤਾਂ ਵੇਦ ਪੁਰਾਨ ਜੇ ਤੀਰਥ, ਸਿੱਖ ਕਹਿੰਦੇ ਵੇਖੋ ਮਹਾਰਾਜ ਜੇ ਗੁਰੂ ਤੇਗ ਬਹਾਦਰ ਸਾਹਿਬ ਸੀਸ ਨਾ ਦਿੰਦੇ, ਨਹੀਂ ਤੇ ਜਿਹੜੇ ਹਿੰਦੂ ਵੀਰ ਆਪਣੇ ਵੇਦ ਜਾਂ ਪੁਰਾਣ ਧਰਮ ਗ੍ਰੰਥਾਂ ਨੂੰ ਪੜ੍ਹਦੇ ਨੇ ਅਤੇ ਫਿਰ ਨਾਲ ਹੀ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਹਨ, ਦੇਵਨ ਦੇਹੁਰੇ ਰੀਤ ਮਟਾਵੇ, ਉਹਨਾਂ ਦੇ ਦੇਵਤਿਆਂ ਦੇ ਜਿਹੜੇ ਦੇਹੁਰੇ ਬਣੇ ਨੇ ਸਾਰੀ ਮਰਿਆਦਾ ਹੀ ਮਿਟ ਜਾਣੀ ਸੀ ਜੇ ਗੁਰੂ ਤੇਗ ਬਹਾਦਰ ਸਾਹਿਬ ਸੀਸ ਨਾ ਦਿੰਦੇ, ਹਿੰਦੂਆਂ ਦਾ ਧਰਮ ਕਿੱਥੇ ਰਹਿਣਾ ਸੀ ਫਿਰ। ਸ੍ਰੀ ਗੁਰਦੇਵ ਬਿਨਾਂ ਹੋਏ ਕੌਣ, ਗੁਰੂ ਤੇਗ ਬਹਾਦਰ ਸਾਹਿਬ ਤੋਂ ਬਗੈਰ ਦੱਸੋ ਕੌਣ ਹੈ ਸੰਸਾਰ ਦੇ ਵਿੱਚ ਹੋਰ, ਜੋ ਪ੍ਰਾਣ ਕੋ ਦੇ ਜਗ ਧਰਮ ਟਿਕਾਵੇ, ਜੋ ਆਪਣੇ ਪ੍ਰਾਣ ਦੇ ਕੇ ਜਗਤ ਦੇ ਵਿੱਚ ਕਿਸੇ ਦੂਸਰੇ ਦਾ ਧਰਮ ਰੱਖ ਲਵੇ ਡੁੱਬਦਾ ਹੋਇਆ, ਜਿਵੇਂ ਮਹਾਰਾਜ ਨੇ ਹਿੰਦੂਆਂ ਦਾ ਧਰਮ ਬਚਾਇਆ ਹੈ। ਧੰਨ ਸਦਾ ਗੁਰੂ ਤੇਗ ਬਹਾਦਰ, ਧੰਨ ਹਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਦਾ ਹੀ ਗੁਰੂ ਸਾਹਿਬ ਦੀ ਜੈ ਜੈਕਾਰ ਹੈ। ਦੀਨ ਬਹਾਦਰੀ ਰੱਖ ਦਿਖਾਏ, ਮਹਾਰਾਜ ਸਾਹਿਬ ਜੀ ਨੇ ਜੋ ਆਪਣਾ ਆਪ ਕੁਰਬਾਨ ਕੀਤਾ ਹੈ, ਬੜੀ ਵੱਡੀ ਬਹਾਦਰੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਤੇ ਰਾਖ ਦਿਖਾਏ ਹਿੰਦੂਆਂ ਦਾ ਧਰਮ ਰੱਖ ਕੇ ਵਿਖਾ ਦਿੱਤਾ ਜੋ ਸ਼ਰਨ ਆਏ ਸਨ। ਜੋ ਪੁਰਤੇ ਸਿੱਖ ਸੀਸ ਕੋ ਲਿਆਇਆ, ਇਹਦਾ ਕੁਝ ਸਮਾਂ ਬਚਨ ਬਲਾਸ ਹੋਏ, ਫਿਰ ਜਿਹੜਾ ਭਾਈ ਜਾਤਾ ਦਿੱਲੀ ਤੋਂ ਸੀਸ ਲੈ ਕੇ ਪਹੁੰਚਿਆ ਸੀ ਅਨੰਦਪੁਰ ਸਾਹਿਬ, ਬੋਜਤ ਤਾਹੇ ਸਮੀਪ ਬਿਠਾਏ, ਕਲਗੀਧਰ ਮਹਾਰਾਜ ਨੇ ਉਹਨੂੰ ਆਪਣੇ ਕੋਲ ਸੱਦਿਆ ਤੇ ਬਿਠਾ ਕੇ ਪੁੱਛਣ ਲੱਗੇ ਪਾਤਸ਼ਾਹ, ਕਿਉਂ ਕਰ ਤੋਹੇ ਕੋ ਪ੍ਰਾਪਤ ਭਾ, ਕਹਿਣ ਲੱਗੇ ਗੁਰਸਿੱਖਾ ਦੱਸ ਤੈਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਕਿਵੇਂ ਪ੍ਰਾਪਤ ਹੋਇਆ, ਕਿਨਹੂ ਨਾ ਵੇਖਿਓ ਨਾ ਕਹੂੰ ਅਟਕਾਏ, ਕੀ ਤੈਨੂੰ ਆਉਂਦਿਆਂ ਕਿਸੇ ਨੇ ਵੇਖਿਆ ਨਹੀਂ, ਕਿਸੇ ਨੇ ਤੈਨੂੰ ਕੋਈ ਰੋਕਿਆ ਨਹੀਂ ਵੀ ਤੂੰ ਕਿੱਧਰ ਚੱਲਿਆ ਹੈ ਸੀਸ ਲੈ ਕੇ, ਰਾਖੇ ਖਰੇ ਗਨ ਹੋਏ ਸੁਚੇਤ, ਕਿਉਂਕਿ ਰਾਖੇ ਤਾਂ ਸੁਣਿਆ ਬਹੁਤ ਹੀ ਸੁਚੇਤ ਸਾਵਧਾਨ ਹੋ ਕੇ ਸਿਪਾਹੀ ਚਾਰ ਸਫੇਰੇ ਖਲੋਤੇ ਸਨ ਮਹਾਰਾਜ ਸਾਹਿਬ ਦੇ, ਚੇਤ ਭਏ ਕਿ ਮੈਂ ਦੇਹੋ ਬਤਾਏ, ਇਹ ਦੱਸ ਵੀ ਉਹ ਕਿਵੇਂ ਆ ਚੇਤ ਹੋ ਗਏ, ਉਹਨਾਂ ਨੂੰ ਕਹਿੰਦੇ ਵੀ ਕਿਵੇਂ ਸਮਝ ਹੀ ਨਹੀਂ ਆਈ ਵੀ ਤੂੰ ਸੀਸ ਗੁਰੂ ਤੇਗ ਬਹਾਦਰ ਸਾਹਿਬ ਦਾ ਕਿਵੇਂ ਉਹਨਾਂ ਦੇ ਅੱਗੋਂ ਲੈ ਕੇ ਆਇਆ, ਸਾਰੀ ਗੱਲ ਦੱਸ ਦੇ। ਹੱਥ ਕੋ ਜੋੜ ਬਖਾਨ ਕਰਿਓ, ਉਸੇ ਵੇਲੇ ਭਾਈ ਜੈਤਾ ਜੀ ਨੇ ਹੱਥ ਜੋੜ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆਉਣ ਦੀ ਸਾਖੀ ਸੁਣਾਈ ਸਾਰੀ, ਗੁਰਦੇਵ ਸਹਾਏ ਤੇ ਕਾਜ ਸਰੇ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੀ ਸਹਾਇਤਾ ਨਾਲ ਹੀ ਇਹ ਸਾਰਾ ਕਾਰਜ ਸਰਿਆ ਹੈ ਸੀਸ ਲੈ ਕੇ ਆਉਣ ਦਾ। ਸੀਸ ਉੱਠਿਓ ਧਰ ਤੇ ਜਬ ਹੀ, ਜਦੋਂ ਮਹਾਰਾਜ ਸਾਹਿਬ ਜੀ ਦੇ ਗਰਦਨ ਤੇ ਵਾਰ ਕੀਤਾ ਜਲਾਦ ਨੇ, ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਹਵਾ ਵਿੱਚ ਉੱਡ ਕੇ ਉਸੇ ਵੇਲੇ ਬਹੁਤ ਦੂਰ ਉੱਠੀ ਸਭ ਨੈਣ ਪਰੇ, ਜਦੋਂ ਮਹਾਰਾਜ ਦਾ ਸੀਸ ਧੜ ਨਾਲੋਂ ਵੱਖ ਹੋਇਆ ਉਸੇ ਵੇਲੇ ਗੁਰੂ ਕਲਗੀਧਰ ਸਾਹਿਬ ਜੀ ਬਹੁਤ ਤੇਜ਼ ਹਵਾਵਾਂ ਵਗ ਗਈਆਂ, ਹਨੇਰ ਚੱਖੜ ਆਇਆ, ਬੜਾ ਧੂੜ ਮਿੱਟੀ ਅਸਮਾਨ ਵਿੱਚ ਉੱਡ ਕੇ ਛਾ ਗਿਆ, ਸਾਰਿਆਂ ਦੇ ਨੇਤਰ ਬੰਦ ਹੋ ਗਏ, ਨਾਹੇ ਕਿਨੋ ਅਵਲੋਕਨ ਕੀਨ, ਗੁਰੂ ਤੇਗ ਬਹਾਦਰ ਸਾਹਿਬ ਨੇ ਐਸੀ ਕਲਾ ਵਰਤਾਈ ਵੀ ਮੈਨੂੰ ਗੁਰਾਂ ਦਾ ਸੀਸ ਸਾਂਭਦਿਆਂ ਹੋਇਆ ਕਿਸੇ ਨੇ ਵੀ ਵੇਖਿਆ ਹੀ ਨਹੀਂ, ਲਿਓ ਮੈਂ ਸੰਭਾਲ ਨਹੀਂ ਹੈ ਡਰੇ, ਤੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਮੈਂ ਡਰਿਆ ਨਾ ਤੇ ਸਤਿਗੁਰਾਂ ਦਾ ਸੀਸ ਆਪਣੀ ਝੋਲੀ ਵਿੱਚ ਸੰਭਾਲ ਲਿਆ, ਭਰਿਓ ਸਭ ਮੈਂ ਸੁਣ ਕੇ, ਤੇ ਸਾਰਿਆਂ ਵਿੱਚ ਰੌਲਾ ਪੈ ਗਿਆ ਜਦੋਂ ਸੁਣਿਆ ਵੀ ਸੀਸ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨੀ ਕਿਤੇ ਪ੍ਰਾਪਤ ਹੋ ਰਿਹਾ, ਚਲ ਸੀਗਰ ਭਰਿਓ ਗਹਿ ਬੋ ਨਾ ਕਰੇ, ਤੇ ਭਾਈ ਜੈਦਾ ਜੀ ਕਹਿੰਦੇ ਮਹਾਰਾਜ ਮੈਂ ਬੜੀ ਛੇਤੀ ਦੇ ਨਾਲ ਦਿੱਲੀ ਤੋਂ ਬਾਹਰ ਵਾਲ ਨੂੰ ਚੱਲ ਪਿਆ ਵੀ ਕਿਤੇ ਮੈਨੂੰ ਫਾੜੀ ਨਾ ਲੈਣ ਤੇ ਗੁਰੂ ਸਾਹਿਬ ਦੇ ਸੀਸ ਦੀ ਨਰਾਦਰੀ ਨਾ ਕਰਨ, ਹੋਰ ਕਠੋਰ ਖਰੇ ਨਰ ਕੇਤਕ, ਜਦੋਂ ਦਿੱਲੀ ਤੋਂ ਬਾਹਰ ਆਇਆ ਤਾਂ ਉੱਥੇ ਵੀ ਕਿੰਨੇ ਹੀ ਬਾਦਸ਼ਾਹ ਦੇ ਸਿਪਾਹੀ ਖਲੋਤੇ ਹੋਏ ਸਨ ਦਿੱਲੀ ਦੇ ਦਰਵਾਜੇ ਤੇ, ਮੈਂ ਕਰ ਸਾਹਸ ਬੇਗ ਹਿਤਾਇਓ, ਮੈਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਓਟ ਆਸਰਾ ਲੈ ਕੇ ਸਾਹਸ ਕਰਕੇ ਹੌਸਲਾ ਕਰਕੇ ਮਹਾਰਾਜ ਬੜੀ ਤੇਜ਼ੀ ਨਾਲ ਹੀ ਉੱਥੋਂ ਦੌੜਦਾ ਹੀ ਹੋਇਆ ਆ ਗਿਆ ਵੀ ਕਿਤੇ ਇਹ ਨਾ ਰੋਕ
लैण होना रोक ना टोक करी किन हो। पर ऐसी गुरु महाराज की कृपा वरती भी किसी ने भी मैनू कोई रोक टोक नहीं उथे कीती। और त्याग ते अपने पंथ सधायो। मैं दिल्ली दा शहर दा स्थान छड के दिल्ली पुरी त्याग के ता इधर नू महाराज कीरतपुर साहब दे रस्ते नू आनंदपुर नू चल पिया। सो पहचात लगे सब खोजन। ते जदो हे गुरु गोबिंद सिंह महाराज मैं शीस लै के दिल्ली तो बार बार आया तो मगरों रौला कहिंदे बड़ा पै गया। ते सारे सिपाही गुरु तेग बहादुर साहब जी दे शीस नू खोजन लभन लग पए। होत अचंभ नहीं जब पायो। होत अचंभ नहीं जब पायो। जदों महाराज दा शीस किसे नू लब्भा ना सारे हैरान हो गए भी अचानक शीस गुरु तेग बहादुर साहब दा चला किधर गया है। लै गम ने अनुमान करियो तेना। उस वेले जदों मैं महाराज शीस लै के आ गया ना ता उन्हां ने अनुमान जिहा लाया भी जिहड़ा सिख इत्थे खलोता सी लगदा उही शीस लै के गुरु तेग बहादुर साहब दा चले गया है। ओ असवारण द्रिंद चढ़ायो। उस वेले महाराज उन्हां ने मेरे मगर बहुते घोड़ असवार सिपाही चढ़ा दिते भी उही लै के गया होवेगा शीस जिहड़ा इत्थे खलोता सी। आन मिले मुझ के तक दूर। हां गुरु गोबिंद सिंह महाराज जदों बादशाह दे सिपाही पिछों चढ़दे आ रहे सन ते किन्नी दूरों ही मैं वेखिया भी ये सिपाही तो मेरे नेड़े ही आन पहुंचे हन। रखिया तिनको मन में डर पायो। अपने नेड़े आया जान के महाराज मैं डर गया। डरिया इस करके नहीं भी मैनू सजा देंगे, डरिया इस करके भी मेरे गुरु दे शीस दी निरादरी करनगे दुष्ट। भी मैं डर गया भी हुण की बनूंगा, बहुते सिपाही आ गए ने चढ़दे हुए मेरे पिछे। मार्ग में सकट है गम ने पेख। फिर उस वेले महाराज एक होर कला वरती भी जिथे मैं जा रहा सी उथे किन्ने ही व्यापारियां दे गड्डे कठे जा रहे सन। मैं वो गड्डे वेखे जदों एक मैं शीस गुरु को टकायो। वो सब तो पिछे जेड़ा गड्डा सी ना मैं गुरु तेग बहादुर साहब जी दा शीस ओहदे विच ही रख दिता। सवार वड़े अवलोकत मैनू कहिंदे वेखदिआं ही उन्हां ताड़ना कीती भी ठहर जा किधर तुरिया जाना। अते खोजत जो नर पायो जिहड़ा भी कोई राह विच मनुख आउंदा जांदा वेखदे सन ਉਹਦੀ ਤਲਾਸ਼ੀ ਕਰਦੇ ਸੀ ਖੋਜਦੇ ਸੀ ਵੀ ਕਿਤੇ ਇਹਦੇ ਕੋਲ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਨਾ ਹੋਵੇ। ਮਹਾਰਾਜ ਹਰ ਇੱਕ ਨੂੰ ਤਰਜਦੇ ਸਨ, ਹਰ ਇੱਕ ਦੀ ਤਲਾਸ਼ੀ ਕਰਦੇ ਸਨ। ਸਿਪਾਹੀ ਮੇਰੇ ਨੇੜੇ ਵੀ ਆ ਕੇ ਕਹਿਣ ਲੱਗੇ ਕਹਿੰਦੇ ਇੱਥੇ ਹੀ ਖਲੋ ਜਾ ਅੱਗੇ ਨਾ ਜਾਵੇਂ। ਤੇ ਜਿਹੜੀ ਮਹਾਰਾਜ ਕੋਈ ਗੰਠੜੀ ਜੀ ਮੈਂ ਬੱਧੀ ਸੀ, ਜਿਹੜੇ ਮੇਰੇ ਕੋਈ ਕੱਪੜੇ ਸਨ ਸਾਰੇ ਖੋਲ ਖੋਲ ਕੇ ਉਹ ਖਲਾਰ ਖਲਾਰ ਕੇ ਮੇਰੀ ਤਲਾਸ਼ੀ ਕਰਨ ਲੱਗ ਪਏ ਦੁਸ਼ਟ। ਲੱਗੇ ਸਕਦੇ ਅਵਲੋਕਨ ਜਦੋਂ ਮੇਰੇ ਕੋਲੋਂ ਤਲਾਸ਼ੀ ਕਰਕੇ ਉਹਨਾਂ ਨੂੰ ਕੁਝ ਪ੍ਰਾਪਤ ਨਾ ਹੋਇਆ ਤਾਂ ਫੇਰ ਵੇਖਿਆ ਵੀ ਆ ਗੱਡਿਆਂ ਜੀ ਨਾ ਸੀਸ ਹੋਵੇ। ਮਹਾਰਾਜ ਗੱਡਿਆਂ ਦੀ ਤਲਾਸ਼ੀ ਸ਼ੁਰੂ ਕਰ ਦਿੱਤੀ ਸਿਪਾਹੀਆਂ ਨੇ। ਰੋਕ ਖਰੇ ਖਰ ਖੋਜਣ ਲੱਗੇ। ਆ ਜਿੰਨੇ ਕੁ ਗੱਡੇ ਸਨ ਉਹਨਾਂ ਗੱਡਿਆਂ ਵਾਲਿਆਂ ਨੂੰ ਰੋਕ ਕਰਕੇ ਤੇ ਕੱਲੇ ਕੱਲੇ ਗੱਡੇ ਵਿੱਚੋਂ ਸੀਸ ਲੱਭਣ ਲੱਗ ਪਏ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਪਹਿਲੇ ਮੂਹਰਲੇ ਪਾਸਿਓ ਖੋਜ ਕਰਦਿਆਂ ਕਰਦਿਆਂ ਜਦੋਂ ਪਿਛਲੇ ਪਾਸੇ ਨੂੰ ਮਹਾਰਾਜ ਖੋਜ ਕਰਦੇ ਹੋਏ ਆਏ ਮੈਂ ਅੱਖਾਂ ਨਾਲ ਵੇਖਿਆ ਮਹਾਰਾਜ ਕਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਵਰਤੀ। ਜਦੋਂ ਪਿਛਲੇ ਗੱਡੇ ਦੀ ਤਲਾਸ਼ੀ ਕਰਨ ਲੱਗੇ ਤਾਂ ਮਹਾਰਾਜ ਦਾ ਸੀਸ ਜਿਹੜਾ ਸੀ ਪਿਛਿਓਂ ਗੁਪਤ ਹੋ ਗਏ ਦੇ ਅਗਲੇ ਗੱਡੇ ਵਿੱਚ ਜਾ ਕੇ ਪ੍ਰਗਟ ਹੋ ਗਿਆ। ਨਾਹਨ ਪ੍ਰਾਪਤ ਭਾਜਬ ਹੂੰ। ਜਦੋਂ ਪਿਛਲੇ ਗੱਡੇ ਤੀਕਰ ਤਲਾਸ਼ੀ ਕੀਤਿਆਂ ਵੀ ਸਿਪਾਹੀਆਂ ਨੂੰ ਸੀਸ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਲੱਭਿਆ। ਅਬੇ ਅਗਲੇ ਹੇਰਨ ਕੋ ਅਨਰਾਗੇ। ਮਹਾਰਾਜ ਫੇਰ ਅਗਲੇ ਨੂੰ ਲੱਭਣ ਚਲੇ ਗਏ ਵੀ ਅਗਲੇ ਪਾਸਿਓਂ ਫੇਰ ਵੇਖੀਏ ਕਿਤੇ ਆਪਾਂ ਤਲਾਸ਼ੀ ਕਰਦੇ ਹਾਂ ਕੋਈ ਭੁਲੇਖੇ ਨਾਲ ਕਿਤੇ ਰਹਿਣ ਨਹੀਂ ਦਿੱਤੀ ਕੋਈ ਚੀਜ਼।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਖੋਜਣ ਦੇ ਲਈ ਫਿਰ ਅਗਲੇ ਗੱਡੇ ਨੂੰ ਖੋਜਣ ਲੱਗੇ, ਤਲਾਸ਼ਣ ਲੱਗੇ। ਜਦੋਂ ਸਿਪਾਹੀ ਪਾਸਲ ਮਹਿਪੁਨ ਆਏ ਗਏ ਸਿਰ, ਉਸੇ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਭਾਈ ਜਾਤਾ ਕਹਿੰਦਾ, ਮੇਰੇ ਵਹਿੰਦੇ ਪਿਛਲੇ ਗੱਡੇ ਸਾਹਮਣੇ ਪ੍ਰਗਟ ਹੋ ਆਇਆ। ਹਰ ਪਰੇ ਸੱਠ ਸੌ ਇਮਠਾ ਗਏ, ਉਹ ਮੂਰਖ ਏਦਾਂ ਕਹਿੰਦੇ, ਅੱਗੇ ਪਿੱਛੇ ਗੱਡਿਆਂ ਦੀ ਤਲਾਸ਼ੀ ਕਰਦਿਆਂ ਹਾਰ ਥੱਕ ਗਏ, ਉਹਨਾਂ ਦੀ ਮੱਤ ਮਾਰੀ ਗਈ, ਉਹਨਾਂ ਨੂੰ ਕੁਝ ਸਮਝ ਨਾ ਆਈ। ਦੋਹਰਾ ਗੁਰਸਿੱਖ ਇੱਕ ਮੌਕੋ ਦਿਖਤ, ਭਾਈ ਫੇਰ ਗੁਰ ਸਿਰ ਇੱਕ ਮੋਕੋ ਦਿਖਤ। ਭਾਈ ਜੈਤਾ ਜੀ ਕਹਿਣ ਲੱਗੇ, ਗੁਰ ਸਿਰ ਇੱਕ ਮੋਕੋ ਦਿਖਤ, ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਪਿਛਲੇ ਗੱਡੇ ਤੋਂ ਅੱਗੇ ਗਿਆ ਤੇ ਅੱਗੇ ਉਹ ਮਹਾਰਾਜ ਪਿੱਛੇ ਆਇਆ, ਇੱਕ ਮੈਨੂੰ ਹੀ ਇਹ ਮਹਾਰਾਜ ਦਾ ਸੀਸ ਅੱਗੇ ਪਿੱਛੇ ਜਾਂਦਿਆਂ ਦਿਖਿਆ। ਵਰਨਾ ਦੇਖਤ ਕੋਈ, ਹੋਰ ਜਿੰਨੇ ਵੀ ਸਿਪਾਹੀ ਜਾਂ ਗੱਡਿਆਂ ਵਾਲੇ ਸਨ, ਕਿਸੇ ਨੂੰ ਵੀ ਮਹਾਰਾਜ ਦਾ ਸੀਸ ਨਹੀਂ ਦਿਖਾਈ ਦਿੱਤਾ। ਨਰਪੰਥ ਕੋ, ਜਿਹੜੇ ਔਰੰਗਜ਼ੇਬ ਦੇ ਸਿਪਾਹੀ ਸਨ, ਜਦੋਂ ਚੰਗੀ ਤਰ੍ਹਾਂ ਤਲਾਸ਼ੀ ਕਰਕੇ ਪਿਛਾਂਹ ਮੁੜ ਗਏ ਤੇ ਕੁਝ ਹੱਥ ਪੱਲੇ ਨਾ ਲੱਗਿਆ। ਗਮਨਪੁਰ ਨਿਜ ਸੋਏ, ਉਸ ਦਿੱਲੀਪੁਰ ਨੂੰ ਮਹਾਰਾਜ ਸਿਪਾਹੀ ਵਾਪਸ ਚਲੇ ਗਏ। ਗਏ ਦੇਖਣ ਤੇ ਰਹਿ ਗਏ, ਤੇ ਜਦੋਂ ਅੱਖਾਂ ਦੇ ਸਾਹਮਣੇ ਉਹ ਦਿਖਣੋਂ ਹਟ ਗਏ ਨਾ, ਭਾਈ ਜੈਤਾ ਕਹਿੰਦਾ, ਮੈਂ ਵਹਿੰਦਾ ਰਿਹਾ ਸਿਪਾਹੀਆਂ ਵੱਲ, ਜਦੋਂ ਵੇਖਿਆ ਨਾ ਵੀ ਹੁਣ ਦੂਰ ਲੰਘ ਗਏ ਨੇ ਤੇ ਅੱਖਾਂ ਨਾਲ ਦਿਖਦੇ ਨਹੀਂ ਹਨ। ਤਬ ਮੈਂ ਸੀਸ ਸੰਭਾਰ, ਉਸੇ ਵੇਲੇ ਮੈਂ ਗੱਡੇ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਆਪਣੇ ਸਿਰ ਤੇ ਸੰਭਾਲ ਕੇ ਰੱਖ ਲਿਆ। ਬਸਤਰ ਵਿਖੇ ਲਪੇਟ ਕੇ ਲੀਨੋ, ਬਸਤਰ ਵਿਖੇ ਲਪੇਟ ਕੇ ਲੀਨੋ, ਪੰਜ ਬਸਤਰਾਂ ਦੇ ਵਿੱਚ ਲਪੇਟ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਮੈਂ ਲਿਆ। ਨਿਜ ਸਿਰ ਧਾਰ, ਆਪਣੇ ਸਿਰ ਦੇ ਉੱਤੇ ਟਿਕਾ ਕੇ, ਸ਼੍ਰੀਮਤ ਭਇਓ ਨਹਿ ਮਗ ਵਿਖੇ, ਸ਼੍ਰੀਮਤ ਭਇਓ ਨਹਿ ਮਗ ਵਿਖੇ, ਤੇ ਹੇ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਮਹਾਰਾਜ, ਜਦੋਂ ਮੈਂ ਫਿਰ ਦਿੱਲੀਓਂ ਚੱਲਿਆ ਤੇ ਚੱਲਦਿਆਂ ਹੋਇਆ ਮੈਂ ਕਿਤੇ ਰਾਹ ਵਿੱਚ ਥੱਕਿਆ ਟੁੱਟਿਆ ਨਹੀਂ, ਮੈਨੂੰ ਥਕਾਵਟ ਨਾ ਕੋਈ ਹੋਈ, ਇਸ ਮੈਂ ਨਹਿ ਡਰ ਪਾਏ, ਤੇ ਰਾਤ ਦੇ ਸਮੇਂ ਵੀ ਭਾਵੇਂ ਮੈਂ ਝਾੜੀਆਂ ਵੇਲਿਆਂ 'ਚੋਂ ਆਉਂਦਾ ਸੀ, ਫੇਰ ਵੀ ਕਿਸੇ ਤਰ੍ਹਾਂ ਦਾ ਮੈਂ ਡਰ ਨਹੀਂ ਮੰਨਿਆ ਗੁਰੂ ਦੀ ਕਿਰਪਾ ਨਾਲ। ਹੋਏ ਨਿਸ਼ੰਕ ਇੱਕ ਮਨ ਹੋਏ ਚੱਲਿਆ, ਨਿਸ਼ੰਕ ਹੋ ਕੇ ਇੱਕ ਮਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਰਾਧਦਾ ਮੈਂ ਦਿੱਲੀ ਤੋਂ ਅਨੰਦਪੁਰ ਨੂੰ ਚੱਲਿਆ ਆਇਆ। ਉਤੋਂ ਹੁਕਮ ਜਿਸ ਭਾਏ, ਜਿਵੇਂ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮ ਸੀ ਵੀ ਕਿਤੇ ਰਾਤ ਸੌਣਾ ਨਹੀਂ ਹੈ, ਮੈਂ ਸਮਝਾਇਓ ਜਿਵੇਂ ਗੁਰੂ, ਜਿਵੇਂ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਸਮਝਾਇਆ ਸੀ ਪਹਿਲਾਂ ਹੀ ਸ਼ਹੀਦੀ ਦੇਣ ਤੋਂ, ਸ਼ੰਕਾ ਤੇ ਮਕੀਨ, ਬਿਨਾਂ ਕਿਸੇ ਸ਼ੰਕੇ ਤੋਂ ਮਹਾਰਾਜ ਮੈਂ ਉਸੇ ਤਰ੍ਹਾਂ ਕੀਤਾ। ਰਾਹ ਦੇ ਵਿੱਚ ਸਰੀਰ ਦੀ ਕਿਰਿਆ ਤਾਂ ਕੀਤੀ ਹੋਊ, ਪਰ ਰਾਹ ਦੇ ਵਿੱਚ ਮੈਂ ਕਿਤੇ ਵਿਸ਼ਰਾਮ ਨਹੀਂ ਕੀਤਾ, ਨਾ ਦਿਨ ਦੇ ਸਮੇਂ ਨਾ ਰਾਤ ਦੇ ਸਮੇਂ। ਭਏ ਸਹਾਇਕ ਆਪ ਹੀ, ਇਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਮੇਰੇ ਆਪ ਹੀ ਸਹਾਈ ਹੋਏ ਹਨ। ਇੱਕ ਜਸ ਮੋਕੋ ਦੀ, ਮੈਨੂੰ ਤਾਂ ਨਿਮਾਣਾ ਸੇਵਕ ਜਾਣ ਕੇ ਭਾਈ ਜੈਦਾ ਕਹਿੰਦਾ, ਬਸ ਵਡਿਆਈ ਦਿੱਤੀ ਮਹਾਰਾਜ ਨੇ ਸੇਵਾ ਕਰਨ ਦੀ। ਪਹੁੰਚਾਇਓ ਤਹਿ ਤੇ ਨਿਕਸ, ਪਹੁੰਚਾਇਓ ਤਹਿ ਤੇ ਨਿਕਸੇ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਹੀ ਦਿੱਲੀ ਚੋਂ ਕੱਢ ਕੇ ਮੈਨੂੰ ਇੱਥੇ ਅਨੰਦਪੁਰ ਸਾਹਿਬ ਭੇਜਿਆ, ਸੀਸ ਦੇ ਕੇ ਪਹੁੰਚਾਇਆ ਹੈ। ਰਾਖੇ ਖਰੇ ਅਨੇਕ, ਨਹੀਂ ਤੇ ਰਾਹ ਵਿੱਚ ਮਹਾਰਾਜ ਬੜੀਆਂ ਚੌਂਕੀਆਂ ਆਉਂਦੀਆਂ ਨੇ, ਬਹੁਤ ਰਖਵਾਲੇ ਖਲੋਤੇ ਸਨ, ਇਹ ਤਾਂ ਸਤਿਗੁਰੂ ਸਾਹਿਬ ਨੇ ਆਪ ਹੀ ਉਹਨਾਂ ਨੂੰ ਅੰਨਿਆਂ ਕਰਕੇ ਮੈਨੂੰ ਇੱਥੇ ਭੇਜ ਦਿੱਤਾ। ਤਿਲਕ ਜਨੇਊ ਹਿੰਦ ਕੀ, ਹਿੰਦੂਆਂ ਦਾ ਜਿਹੜਾ ਤਿਲਕ ਤੇ ਜਨੇਊ ਬੋਦੀ ਹੈ, ਰਾਖੀ ਸਤਿਗੁਰ ਟੇਕ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੀ ਟੇਕ ਰੱਖ ਲਈ, ਨਾ ਜਨੇਊ ਆਪ ਪਾਉਂਦੇ ਨਾ ਸਿੱਖਾਂ ਨੂੰ ਪਵਾਉਂਦੇ, ਪਰ ਸ਼ਰਨ ਆਇਆ ਜਾਣ ਕੇ ਉਹ ਟਿੱਕੇ ਧੋਤੀ ਬੋਦੀ ਜਨੇਊ ਵਾਲਿਆਂ ਦਾ ਧਰਮ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖ ਲਿਆ, ਬਚਾ ਲਿਆ। ਹਲ ਹਲ ਦਿੱਲੀ ਮੋਹ ਭਰਿਓ, ਇਸ ਤਰ੍ਹਾਂ ਮਹਾਰਾਜ ਸਾਰੀ ਦਿੱਲੀ ਦੇ ਵਿੱਚ ਬਹੁਤ ਹੀ ਖਲਬਲੀ ਮੱਚ ਗਈ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਕਰਕੇ। ਮੋਕੋ ਸੁਧ ਕਛ ਨਾਹੇ, ਇਸ ਤੋਂ ਬਾਅਦ ਮੈਨੂੰ ਉਹਦੀ ਕੋਈ ਖਬਰ ਨਹੀਂ ਹੈ ਵੀ ਬਾਅਦ ਵਿੱਚ ਦਿੱਲੀ ਕੀ ਹੋਇਆ, ਧੜ ਦੇ ਬਾਰੇ ਵੀ ਮੈਨੂੰ ਕੁਝ ਨਹੀਂ ਪਤਾ, ਮੈਂ ਸੀਸ ਲੈ ਕੇ ਆ ਗਿਆ ਹਾਂ। ਮਹਾਰਾਜ ਉਸੇ ਕੋਲੋਂ ਹੀ ਚੰਗੀ ਤਰ੍ਹਾਂ ਹੁਣ ਤੁਸੀਂ ਸਾਰੀ ਗੱਲ ਫੇਰ ਪੁੱਛਿਓ। ਜਿਹੜਾ ਕੋਈ ਸਿੱਖ ਹੁਣ ਦਿੱਲੀ ਤੋਂ ਮੇਰੇ ਤੋਂ ਮਗਰੋਂ ਆਊਗਾ ਨਾ, ਉਹਦੇ ਕੋਲੋਂ ਮਹਾਰਾਜ ਸਾਰੀ ਖਬਰ ਸਾਰ ਪੁੱਛਿਓ,
ਵੀ ਫਿਰ ਧੜਦਾ ਕੀ ਹੋਇਆ, ਦਿੱਲੀ 'ਚ ਕੀ ਘਟਨਾ ਵਾਪਰੀ ਹੈ। ਇਹ ਭਾਈ ਲੱਖੀ ਸ਼ਾਹ ਵਣਜਾਰਾ ਸਿੱਖਾਂ ਸਮੇਤ ਉੱਥੋਂ ਚੱਲ ਕੇ ਅਤੇ ਦਿੱਲੀ ਤੋਂ ਅਨੰਦਪੁਰ ਸਾਹਿਬ ਗੁਰਾਂ ਕੋਲ ਆ ਕੇ ਉਹਨੇ ਸਾਰੀ ਖਬਰ ਦਿੱਤੀ ਸੀ ਵੀ ਇਵੇਂ ਅਸੀਂ ਸਸਕਾਰ ਕੀਤਾ। ਅਤੇ ਭਾਈ ਜੈਤਾ ਜੀ ਨੇ ਜਦੋਂ ਇਹ ਸਾਰੀ ਖਬਰ ਸੁਣਾਈ, ਗੁਰੂ ਕਲਗੀਧਰ ਸਾਹਿਬ ਜੀ ਉੱਠ ਕੇ ਖਲੋਤੇ, ਭਾਈ ਜੈਦੇ ਨੂੰ ਬਾਹੋਂ ਫੜ ਕੇ ਘੁੱਟ ਕੇ ਜੱਫੀ ਦੇ ਵਿੱਚ ਲਿਆ ਅਤੇ ਕਹਿਣ ਲੱਗੇ, ਰੰਗਰੇਟਾ ਗੁਰੂ ਕਾ ਬੇਟਾ, ਰੰਗ ਦੇ ਵਿੱਚ ਰੱਤਿਆ ਹੋਇਆ, ਪ੍ਰੇਮ ਦੇ ਰੰਗ ਵਿੱਚ ਰੱਤੇ ਹੋਏ ਭਾਈ ਜੈਤਾ, ਤੂੰ ਗੁਰੂ ਕਾ ਸਪੁੱਤਰ ਹੈ। ਇਹ ਵਾਰ ਭਾਈ ਜੈਤੇ ਨੂੰ ਮਿਲਿਆ ਹੈ ਸਾਧ ਸੰਗਤ। ਅਤੇ ਸਤਿਗੁਰੂ ਮਹਾਰਾਜ ਗੁਰੂ ਕਲਗੀਧਰ ਸਾਹਿਬ ਜੀ ਨੇ ਹੋਰ ਵੀ ਬੇਅੰਤ ਬਖਸ਼ਿਸ਼ਾਂ ਕੀਤੀਆਂ। ਇਵੇਂ ਭਾਈ ਜੈਤਾ ਜੀ ਦਿੱਲੀ ਤੋਂ ਚੱਲ ਕੇ ਕੀਰਤਪੁਰ ਸਾਹਿਬ ਅਤੇ ਉੱਥੋਂ ਮਹਾਰਾਜ ਫਿਰ ਨਗਰ ਕੀਰਤਨ ਦੇ ਰੂਪ ਵਿੱਚ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆ ਕੇ ਉਹਨਾਂ ਦਾ ਸੰਸਕਾਰ ਕੀਤਾ। ਚੱਲੇ ਲਗਾਤਾਰ ਨੇ, ਪੰਜ ਅਸਥਾਨ ਤਾਂ ਬਣੇ ਹੋਏ ਹਨ। ਇੱਕ ਬੱਡ ਖਾਲਸਾ ਨਗਰ ਹੈ ਦਿੱਲੀ ਤੋਂ ਥੋੜ੍ਹਾ ਹੀ ਅੱਗੇ ਆਉਂਦਿਆਂ, ਉਸ ਥਾਂ ਦੇ ਉੱਤੇ ਭਾਈ ਜੈਤਾ ਜੀ ਨੇ ਕੋਈ ਜਲ ਪਾਣੀ ਛਕਿਆ ਹੋਊ, ਜਾਂ ਹੋ ਸਕਦਾ ਵੀ ਇਹ ਗੱਡੇ ਵਾਲੀ ਘਟਨਾ ਉੱਥੇ ਹੋਈ ਹੋਵੇ, ਵੀ ਉੱਥੇ ਵੀ ਰੁਕੇ ਸਨ। ਫਿਰ ਤਰਾਵੜੀ ਹੈ ਕਰਨਾਲ ਦੇ ਲਾਗੇ, ਉੱਥੇ ਦੇਵਾ ਰਾਮ ਬ੍ਰਾਹਮਣ ਮਹਾਰਾਜ ਸਾਹਿਬ ਧੋਬੀ ਸੀ ਦੇਵਾ ਰਾਮ ਇੱਕ, ਉਹ ਗੁਰੂ ਸਾਹਿਬ ਜੀ ਦੇ ਘਰ 'ਚ ਚਰਨ ਪਵਾਉਣੇ ਚਾਹੁੰਦਾ ਸੀ। ਇਹਦੇ ਘਰ ਵਿੱਚ ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਆਇਆ ਅਤੇ ਇਹਨੇ ਮਹਾਰਾਜ ਸਾਹਿਬ ਦੇ ਸੇਵਕ ਨੂੰ ਪ੍ਰਸ਼ਾਦਾ ਛਕਾਇਆ ਸੀ। ਫਿਰ ਇੱਥੋਂ ਚੱਲ ਕੇ ਅੰਬਾਲੇ ਆਏ, ਉੱਥੇ ਵੀ ਸੀਸਗੰਜ ਸਾਹਿਬ ਗੁਰਦੁਆਰਾ ਬਣਿਆ ਹੈ। ਫਿਰ ਚੰਡੀਗੜ੍ਹ ਜੀਰਕਪੁਰ ਦੇ ਬਿਲਕੁਲ ਨੇੜੇ ਨਾਭਾ ਸਾਹਿਬ ਨਗਰ ਹੈ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਪਹੁੰਚੇ। ਇੱਥੋਂ ਫਿਰ ਸਿੱਧਾ ਕੀਰਤਪੁਰ ਜਿੱਥੇ ਬਿਬਾਨਗੜ੍ਹ ਹੈ ਉੱਥੇ ਆਏ ਅਤੇ ਇੱਥੋਂ ਲੈ ਕੇ ਕਲਗੀਧਰ ਸਾਹਿਬ ਸੀਸਗੰਜ ਵਾਲੇ ਅਸਥਾਨ ਅਨੰਦਪੁਰ ਸਾਹਿਬ ਪਹੁੰਚੇ, ਜਿੱਥੇ ਮਹਾਰਾਜ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਹੈ। ਇੱਕ ਦਿੱਲੀ ਲਾਗੇ ਹੋਰ ਨਗਰ ਯੂਪੀ ਵੱਲ ਨੂੰ ਕਰਕੇ ਪੈਂਦਾ ਬਾਗਪਤ, ਕਈ ਗੁਰਮੁਖ ਕਹਿੰਦੇ ਆ ਵੀ ਉੱਧਰ ਨੂੰ ਵੀ ਗਏ ਸਨ ਭੁਲੇਖਾ ਜਿਹਾ ਪਾਉਣ ਵਾਸਤੇ ਭਾਈ ਜੈਤਾ, ਵੀ ਉੱਧਰੋਂ ਫਿਰ ਹਟ ਕੇ ਇੱਧਰ ਨੂੰ ਆਏ ਵੀ ਉੱਥੇ ਵੀ ਉਹਨਾਂ ਦੇ ਮਹਾਰਾਜ ਸਾਹਿਬ ਦਾ ਸੀਸ ਲਿਆਉਂਦਿਆਂ ਹੋਇਆਂ ਚਰਨ ਪਏ ਅਤੇ ਯਾਦਗਾਰੀ ਅਸਥਾਨ ਹੈ। ਇਵੇਂ ਪੰਜ ਅਸਥਾਨ ਜਿਹੜੇ ਹਨ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੀ ਯਾਤਰਾ ਨਾਲ ਸੰਬੰਧਿਤ ਦਿੱਲੀ ਤੋਂ ਆਉਂਦਿਆਂ ਕੀਰਤਪੁਰ ਸਾਹਿਬ ਦੇ ਸਮੇਤ ਅਨੰਦਪੁਰ ਤੀਕਰ ਛੇਵਾਂ ਪਾ ਕੇ ਬਣੇ ਹੋਏ ਹਨ। ਇਹ ਭਾਈ ਜੈਤਾ ਜੀ ਦੇ ਕੋਲੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਸੇਵਾ ਲਈ ਅਤੇ ਪੰਥ ਪ੍ਰਕਾਸ਼ 'ਚ ਇਹ ਵੀ ਲਿਖਿਆ ਵੀ ਭਾਈ ਉਧੋ ਰਠੌਰ ਵੀ ਭਾਈ ਜੈਤਾ ਜੀ ਦੇ ਚੱਲ ਕੇ ਨਾਲ ਹੀ ਆਇਆ ਹੋਇਆ ਸੀ, ਇਹ ਵੀ ਸਿੱਖ ਵੀ ਇਹਨੂੰ ਵੀ ਮਹਾਰਾਜ ਨੇ ਬਖਸ਼ਿਸ਼ ਕੀਤੀ ਵੀ ਤੂੰ ਕੀ ਮੰਗਦਾ। ਇਹਨੇ ਕਿਹਾ ਮਹਾਰਾਜ ਮੈਨੂੰ ਬ੍ਰਹਮ ਗਿਆਨ ਦੇ ਦਿਓ। ਭਾਈ ਜੈਤੇ ਨੂੰ ਆਪਣੇ ਪੁੱਤਰ ਹੋਣ ਦਾ ਮਹਾਰਾਜ ਸਾਹਿਬ ਨੇ ਵਰ ਦਿੱਤਾ, ਭਾਈ ਉਦੋਂ ਨੂੰ ਮਹਾਰਾਜ ਸਾਹਿਬ ਨੇ ਬ੍ਰਹਮ ਗਿਆਨ ਦੀ ਦਾਤ ਬਖਸ਼ੀ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਨੇ। ਜਿਵੇਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਦੇ ਨਿਮਿੱਤ ਖੁੱਲ੍ਹਾ ਲੰਗਰ ਲਾਉਂਦੇ ਜੱਗ ਕਰਦੇ ਨੇ, ਦਸਤਾਰਬੰਦੀ ਹੁੰਦੀ, ਕਲਗੀਧਰ ਤਖ਼ਤ 'ਤੇ ਬਿਰਾਜਮਾਨ ਹੁੰਦੇ ਨੇ ਸ਼ਸਤਰ ਬਸਤਰ ਪਹਿਨ ਕੇ, ਇਹ ਕਥਾ ਪਾਉਣ ਵਾਲੇ ਸਮੇਂ ਸਰਵਣ ਕਰਾਂਗੇ, ਦਿੱਲੀ ਦੀਆਂ ਸੰਗਤਾਂ ਜਿਵੇਂ ਪਹੁੰਚਦੀਆਂ ਨੇ, ਇਹ ਸਾਰਾ ਇਤਿਹਾਸ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਦਾ ਲੜੀਵਾਰ ਰੂਪ ਦੇ ਵਿੱਚ ਆਪਾਂ ਆਉਣ ਵਾਲੇ ਸਮੇਂ ਸਰਵਣ ਕਰਾਂਗੇ। ਪਾਤਸ਼ਾਹ ਦੇ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤ